झांजर टीवी के दर्शकों ये जान के बड़ी खुशी होगी कि अज साडे स्टूडियो विच पंजाबी बोली पंजाबी इतिहास सिख इतिहास और जरा साडिया समाजिक उनताइयां जवैमां पंबां दीआं गल्लां चल रही हैं उन्हां नूं बड़ी बारीकी तो समझण वाले साडे दोस्त गुरचरण सिंह बराड़ जी आउण वाला साडे स्टूडियो च आए हुए हैं। मैं गुरचरण सिंह बराड़ जी आउण वाला नूं झांजर टीवी वल्लों स्टूडियो च आउण लई जी आया आखदा हाँ। मोमी साहब ते झांजर टीवी दे स्रोता जनों तुहानूं सारिआं नूं फतेह बुलाई प्रवान होवे। वाहिगुरू जी का खालसा वाहिगुरू जी की फतेह। बराड़ साहब मैं चाहवांगा कि मैं कुछ तुहाडे बारे थोड़ा बहुत दसा जिवें तुहाडे ना स्पष्ट हो जांदा कि तुहाडा पिंड जीवन वाला जी जो कदे जिला फिरोजपुर विच सी नहीं फरीदकोट च रहा जी फरीदकोट च ठीक है ते हुण पंजाब दी हद ते हाँ उस फिरोजपुर की हद लगती है तो है जिला फरीदकोट दे विच ते तुसी उस थां नूं बिलोंग करदे हो उत्थों तुसी छोटे हुंदे आ उत्थे पढ़ाई कीती मैट्रिक दा स्कूल साडे फिर अगे कॉलेज गए फिर उत्थों जर्मन चले गए। जर्मन तुसी जो गए कोई थोड़ा बहुत साडे दर्शक जानना चाहणगे कि उत्थों दा जीवन उत्थे गए क्यों या उत्थों दी पढ़ाई उत्थों दी कोई कल्चर कोई थोड़ियां बहुत गल्लां नवीं सानू दसो कोई। हाँ जी गल इदां है जी कि जो मैं बी ए कीती सी तां मेरे मन च आई गल कि इत्थे मैं टीचर लग सकदा मेरे नाल दे सारे मैथ दे टीचर सी क्योंकि मैं मैथ सबजेक्ट रख के बी ए कीती सी पर मैं सोचा कि एक टीचर लग के भी मैं इस गरीबी चो नहीं निकल पावांगा ते गरीबी बहुत वड्डी मतलब एक बीमारी है ते मन च ख्वाहिश आई भी जे बाहर जाया जावे तो ठीक है। हुण साडे अपने घरे गरीबी सी ते मेरे कोल इन्ने पैसे नहीं सी मैं कनेडा दी टिकट लैके कनेडा एंटर हो जांदा। टिकट खरीदी लोग पता सी भी उत्थे कोई ना कोई इंडियन मिल जूगा कोई गाइड कर देगा। वैसे तो बराड़ साहब जिहड़ा पंजाबी खून है इहदे विच इक ऐसी अचवी है कि इह पुड़के बाहर नूं जांदा है और इसे लिए लोग पंजाबी लोग इस संसार दे हर मुल्क विच तुसीं वेख रहे हो इन्हां ने हर थां जाके तरक्की कीती है। मैं इस गल नूं दसांगा भी तुहाडे अंदर भी इहो जिही कोई अचवी सी पर पंजाब दे इक पिछड़े इलाके चों इकदम जर्मन पहुंच जाणा इह थोड़ा जिहा इस ते होर कुछ मैं समझदा कि इहदे विच साडे गुरु साहिबां दी बाणी दी बड़ी देण है क्योंकि गुरु साहिबान बंदे नूं निडर बणाउंदे आ ते जदों असीं गुरु बाणी नूं ध्यान ना पढ़ीए तां जिहड़ा मूल मंत्र गुरु ग्रंथ साहिब दे शुरू च लिखिआ है उहदे विच जिहड़े रब दे गुण दित्ते होए आ उहनां चों निरभउ ते निरवैर दो प्रमुख गुण आउंदे आ ते जदों बंदा इह नित पढ़दा ਤਾਂ ਫਿਰ ਮੈਂ ਇਹ ਸੋਚਦਾ ਵੀ ਜੇ ਇਹ ਰੱਬ ਦੇ ਗੁਣ ਹੈ ਤੇ ਰੱਬ ਨੂੰ ਪਾਉਣਾ ਕੀ ਹੈ ਰੱਬ ਦੇ ਜਿਹੜੇ ਗੁਣ ਦਿੱਤੇ ਹੋਏ ਆ ਉਹਨਾਂ ਨੂੰ ਧਾਰਨ ਕਰਨਾ ਹੈ ਤਾਂ ਮੇਰੇ ਮਨ ਦੇ ਵਿੱਚ ਮੈਂ ਨਿੱਕਾ ਹੁੰਦਾ ਬਾਣੀ ਪੜ੍ਹਦਾ ਸੀ ਸੱਤਵੀਂ ਸਕੂਲ 'ਚੋਂ ਮੈਨੂੰ ਯਾਦ ਹੈ ਕਿ ਕਿਉਂਕਿ ਸਾਡਾ ਘਰ ਕਾਲੀਆਂ ਦਾ ਘਰ ਕਰਕੇ ਮਸ਼ਹੂਰ ਹੈਗਾ ਪਿੰਡ ਤੇ ਜਦੋਂ ਪਿੰਡਾਂ ਦੇ ਵਿੱਚ ਅਖੰਡ ਪਾਠ ਖੁੱਲ੍ਹਦੇ ਹੈ ਤਾਂ ਉਦੋਂ ਨਾਲ ਮੈਨੂੰ ਸਕੂਲ 'ਚੋਂ ਸੱਦ ਲਿਆ ਜਾਂਦਾ ਸੀ ਚੱਲ ਵੀ 2 ਘੰਟੇ ਵਰਨੀ ਦੀ ਡਿਊਟੀ ਗੁਰੂ ਮਹਾਰਾਜ ਦੇ ਪਾਠ ਦੇ ਨਾਲ ਇੱਕ ਮਤਲਬ ਇਹ ਤੁਹਾਡੀ ਜਿਹੜੀ ਬਚਪਨ ਦੀ ਜਿਹੜੀ ਗੱਲ ਤੁਸੀਂ ਦੱਸ ਰਹੇ ਹੋ ਇਹ ਧਰਮ ਨਾਲ ਜੁੜਨ ਦਾ ਇੱਕ ਬੜਾ ਅੱਛਾ ਮੌਕਾ ਸੀ ਤੁਹਾਡੇ ਕੋਲ ਤੇ ਤਜਰਬਾ ਵੀ ਸੀ ਪਿਛੋਕੜ ਵੀ ਸੀ ਜੀ ਉੱਥੋਂ ਮੈਂ ਇਹ ਜਿਹੜਾ ਨਿਰਭਉ ਹੋਣ ਦਾ ਗੁਣ ਹੈਗਾ ਇਹ ਕਿਉਂਕਿ ਬਾਣੀ ਬੰਦਾ ਜਦੋਂ ਨਿੱਕਾ ਹੁੰਦਾ ਪੜ੍ਹਦਾ ਨਾ ਜਿਹੜੀ ਛਾਪ ਮੇਰੇ ਮਨ ਤੇ ਨਿੱਕਿਆ ਹੁੰਦਿਆਂ ਲੱਗ ਗਈ ਉਸ ਛਾਪ ਨੂੰ ਫਿਰ ਕੋਈ ਹੋਰ ਛਾਪ ਆ ਕੇ ਮਿਟਾ ਨਹੀਂ ਸਕਦੀ ਪਰ ਇਸ ਛਾਪ ਦਾ ਤੁਸੀਂ ਜਰਮਨ ਦੇ ਨਾਲ ਕੀ ਐਕਸਪੀਰੀਅੰਸ ਕਰਦੇ ਨਹੀਂ ਮੈਂ ਉਹ ਗੱਲ ਕਰਦਾ ਨਾ ਵੀ ਜਰਮਨ ਦੇ ਨਾਲ ਇਹ ਹੈ ਕਿ ਜਦੋਂ ਮੈਂ ਨਿੱਕੇ ਹੁੰਦੇ ਨੇ ਸਿੱਖਿਆ ਵੀ ਬੰਦੇ ਨੂੰ ਨਿਡਰ ਹੋਣਾ ਚਾਹੀਦਾ ਨਿਰਭਉ ਹੋਣਾ ਚਾਹੀਦਾ ਨਿਰਵੈਰ ਹੋਣਾ ਚਾਹੀਦਾ ਤਾਂ ਤੁਹਾਡਾ ਮਨ ਬਾਹਰ ਜਾਣ ਤੋਂ ਫਿਰ ਡਰਦਾ ਨਹੀਂ ਜਰਮਨ 'ਚ ਮੇਰਾ ਕੋਈ ਰਿਸ਼ਤੇਦਾਰ ਨਹੀਂ ਕੋਈ ਮਿੱਤਰ ਨਹੀਂ ਕੋਈ ਦੋਸਤ ਨਹੀਂ ਟਿਕਟ ਖਰੀਦੀ ਟਿਕਟ ਖਰੀਦ ਕੇ ਯਕਦਮ ਮਿਊਨਿਕ ਲੈਂਡ ਕਰ ਜਾਣਾ ਤੁਹਾਨੂੰ ਜਰਮਨ ਭਾਸ਼ਾ ਵੀ ਕੁਛ ਨਹੀਂ ਆਉਂਦਾ ਕੁਛ ਨਹੀਂ ਆਉਂਦਾ ਕਿੰਨੀ ਉਮਰ ਸੀ ਤੁਹਾਡੀ ਮੈਂ ਉਦੋਂ 21 ਸਾਲ ਦਾ ਸੀ
ਠੀਕ ਹੈ। 21 ਸਾਲ ਦਾ ਸੀ, 21 ਸਾਲ 5-4 ਮਹੀਨੇ ਰਹੂੰਗਾ ਤੇ ਮਨ ਚ ਖੁਆਇਸ਼ ਸੀ ਵੀ ਗਰੀਬੀ ਨੂੰ ਦੂਰ ਕਿਵੇਂ ਕਰੀਏ। ਠੀਕ ਹੈ। ਉਦਾਂ ਦਿਨਾਂ ਦੇ ਵਿੱਚ ਮਤਲਬ ਓਲੰਪਿਕ ਸੀ 72 ਵਾਲੀਆਂ ਤੇ ਜਰਮਨ ਦੇ ਵਿੱਚ ਮੈਂ ਫਿਰ ਉੱਥੇ ਐਂਟਰ ਹੋ ਗਿਆ। ਹੁਣ ਤੁਹਾਨੂੰ ਪਤਾ ਵੀ ਗਾਂ ਫਿਰ ਲਾਈਫ ਕਿੱਦਾਂ ਦੀ ਸਟਾਰਟ ਹੁੰਦੀ ਹੈ ਉਹ ਗੱਲ ਇੱਕ ਵੱਖਰੀ, ਪਰ ਉੱਥੋਂ ਬੰਦਾ ਪਿੱਛੋਂ ਜਦੋਂ ਆਉਂਦਾ ਹੈਗਾ ਕਿਸੇ ਹੋਰ ਮੁਲਕ 'ਚ ਤਾਂ ਉਹਨੂੰ ਇਹ ਹੁੰਦੀ ਖੁਆਇਸ਼ ਵੀ ਹੁਣ ਉੱਥੇ ਜਾ ਕੇ ਪਤਾ ਨਹੀਂ ਦਰਖਤਾਂ ਨੂੰ ਡਾਲਰ ਲੱਗੇ ਆ ਉਹ ਤੋੜ ਲੈਣੇ, ਪਰ ਜਦੋਂ ਉੱਥੇ ਆ ਕੇ ਕੰਮ ਕਰਨਾ ਪੈਂਦਾ ਹੈ, ਮੁਸੀਬਤਾਂ ਚੱਲਣੀਆਂ ਪੈਂਦੀਆਂ, ਫਿਰ ਪਤਾ ਲੱਗਦਾ ਹੈ ਕਿ ਇੱਕ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਵੀ ਕਿਸੇ ਹਾਈਮ ਉੱਥੇ ਕਹਿੰਦੇ ਜਿੱਥੇ ਇੱਕ ਹਾਊਸ ਦੇ ਵਿੱਚ ਬਹੁਤ ਸਾਰੇ ਬੈੱਡ ਲਾ ਕੇ ਅਤੇ ਲੋਕਾਂ ਨੂੰ ਕਿਰਾਏ 'ਤੇ ਦਿੱਤੇ ਜਾਂਦੇ, ਮੇਰੇ ਕੋਲ ਜਿਹੜਾ ਮੰਜਾ ਕਿਰਾਏ 'ਤੇ ਮਿਲਿਆ $5, $5 ਉਸ ਵੇਲੇ ਚੱਲਦੀ ਸੀ ਕਰੰਸੀ ਉਹਨਾਂ ਦੀ, ਅੱਜ ਤਾਂ ਯੂਰੋ ਹੀ ਹੈ, ਕਿਸੇ ਬੰਦੇ ਨਾਲ ਮੈਂ ਅਸੀਂ ਸ਼ੇਅਰ ਕੀਤਾ, $5 ਉਹ ਦਿੰਦਾ ਸੀ, 5 ਮੈਂ ਦਿੰਦਾ ਸੀ, ਉਹ 4 ਵਜੇ ਤੱਕ ਉਸ ਮੰਜੇ 'ਤੇ ਪੈਂਦਾ ਸੀ ਅਤੇ ਮੈਂ ਬੈਠਾ ਪੜ੍ਹਦਾ ਪੁੜ੍ਹਦਾ ਰਹਿੰਦਾ ਸੀ, 4 ਵਜੇ ਜਾਣਾ, 4 ਤੋਂ 8-9 ਵਜੇ ਤੱਕ ਮੈਂ ਸੋਣਾ ਅਤੇ ਫਿਰ ਦੁਪਹਿਰ ਨੂੰ ਮੈਂ ਆਪਣੇ ਕੰਮ 'ਤੇ ਚੱਲ ਜਾਣਾ। ਜਿਹੜਾ ਸਾਡਾ ਟੀਵੀ ਹੈ ਚਾਂਜਰ ਟੀਵੀ ਦੇ ਦਰਸ਼ਕ ਅਕਸਰ ਇੰਟਰਵਿਊ ਤਾਂ ਵੇਖਦੇ ਰਹਿੰਦੇ ਨੇ, ਪਰ ਇਹ ਸਾਡੇ ਇੰਟਰਵਿਊ ਜੋ ਗੁਰਚਰਨ ਸਿੰਘ ਬਰਾੜ ਜੋ ਪਿੰਡ ਜਿਉਣ ਵਾਲਾ ਪਛੜਾ ਪਿੰਡ ਜ਼ਿਲ੍ਹਾ ਫਰੀਦਕੋਟ ਦਾ, ਉੱਥੋਂ ਉੱਠ ਕੇ ਜਰਮਨ ਚਲੇ ਗਏ 21 ਸਾਲ ਦੀ ਉਮਰ ਵਿੱਚ, ਇਹ ਆਪਣੇ ਆਪ ਵਿੱਚ ਇੱਕ ਬੜੀ ਹੀ ਵਿਚਿੱਤਰ ਘਟਨਾ ਹੈ। ਹੋਰ ਵੀ ਲੋਕ ਜਾਂਦੇ ਨੇ ਪਰ ਇਹਨਾਂ ਨੇ BA ਕੀਤੀ ਉੱਥੇ ਜਾ ਕੇ, ਇਹ ਦੱਸਦੇ ਨੇ ਅੱਗੇ ਦੱਸਣਗੇ ਵੀ ਇਹਨਾਂ ਨੇ ਉੱਥੇ ਪੜ੍ਹਾਈ ਕੀਤੀ, ਜਰਮਨ ਲੈਂਗੁਏਜ ਸਿੱਖੀ, ਅਤੇ ਨਹੀਂ ਤਾਂ ਸਿਰਫ ਲੋਕ ਉੱਥੇ ਪੈਸੇ ਕਮਾਉਣ ਜਾਂਦੇ ਨੇ। ਤੁਹਾਡਾ ਇਹ ਜਿਹੜਾ ਵਿਚਾਰ ਉੱਥੇ ਜਾ ਕੇ ਬਣਿਆ ਵੀ ਮੈਂ ਪੈਸੇ ਤਾਂ ਬਣਾਵਾਂਗਾ, ਕਿਉਂਕਿ ਜਿਹੜਾ ਪਾੜਾ ਹੈ ਪੰਜਾਬ ਦੇ ਪਿੰਡਾਂ ਵਿੱਚ ਗਰੀਬੀ ਅਤੇ ਅਮੀਰੀ ਦਾ, ਤੁਸੀਂ ਇਹਦੇ ਨਾਲ ਜੁੜਨਾ ਚਾਹੁੰਦੇ ਸੀ? ਹਾਂ, ਜੁੜਨਾ ਚਾਹੁੰਦੇ ਸੀ। ਹਾਂਜੀ, ਪਰ ਨਹੀਂ, ਮੇਰਾ ਸਵਾਲ ਇਹ ਹਰਦਾਰ ਸਾਹਿਬ ਕਿ ਇਹ ਫਿਰ ਉੱਥੋਂ ਦੀ ਬੋਲੀ, ਉੱਥੋਂ ਦੀ ਕਲਚਰ, ਉੱਥੋਂ ਦਾ ਕੰਮ ਕਾਜ, ਰਹਿਣ ਸਹਿਣ, ਉਹਦੇ 'ਚ ਜਿਹੜੀਆਂ ਤਕਲੀਫਾਂ ਤਾਂ ਤੁਸੀਂ ਦੱਸ ਰਹੇ ਹੋ ਆਈਆਂ ਵੀ ਕਿਸ ਤਰ੍ਹਾਂ ਸੌਣਾ ਪੈਂਦਾ ਸੀ, ਇੱਕ ਹੀ ਮੰਜੇ 'ਤੇ 2 ਜਣੇ ਵੱਖ ਵੱਖ ਟਾਈਮ ਲੈ ਕੇ ਸੌ ਰਹੇ ਨੇ, ਅਤੇ ਇਹਦੇ ਵਿੱਚ ਜ਼ਿੰਦਗੀ ਦਾ ਜਿਹੜਾ ਸੱਚ ਜਾਣਨ ਦੀਆਂ ਕੁਛ ਘਟਨਾਵਾਂ ਸਾਡੇ ਤੁਸੀਂ ਸਰੋਤਿਆਂ ਨਾਲ ਸਾਂਝੀਆਂ ਕਰੋ ਜੀ। ਗੱਲ ਇੱਦਾਂ ਜੀ ਮੋਮੀ ਸਾਹਿਬ, ਵੀ ਜਦੋਂ ਆਪਾਂ ਕਿਸੇ ਮੁਲਕ 'ਚ ਇਲੀਗਲ ਰਹਿ ਰਹੇ ਹੁੰਦੇ ਹਾਂ ਤਾਂ ਉਹ ਜ਼ਿੰਦਗੀ ਦਾ ਸਵਾਦ ਨਹੀਂ ਹੁੰਦਾ। ਬਾਹਰ ਸੜਕ 'ਤੇ ਨਿਕਲੇ ਕੋਈ ਪੁਲਿਸ ਵਾਲਾ, ਭਾਵੇਂ ਕਿਸੇ ਹੋਰ ਕੰਮ ਲਾਲ ਲਾਈਟਾਂ ਲਾ ਕੇ ਜਾ ਰਿਹਾ, ਡਰ ਸਾਨੂੰ ਲੱਗਦਾ। ਤਾਂ ਮੈਂ 1.5 ਸਾਲ ਇੱਦਾਂ, ਸਭ ਤੋਂ ਪਹਿਲਾਂ ਮੈਂ ਰੈਸਟੋਰੈਂਟ 'ਚ ਪਰਤਨ ਧੋਤੇ 28 ਦਿਨ। ਠੀਕ ਹੈ ਜੀ। ਅਤੇ ਉਹ ਜਿਹੜੀ ਗੱਲ ਦੱਸਣ ਲੱਗਾ ਸੀ ਵੀ ਪੈਰੀਂ ਜੁੱਤੀ ਮੇਰੇ ਪਾਈ ਸੀ ਜਲਸਾ, ਜਿਹੜੀ ਬਾਟਾ ਵਾਲਿਆਂ ਦੀ, ਅੱਜ ਵੀ ਹੋਣੀ ਹੈ ਮੈਨੂੰ ਨਹੀਂ ਪਤਾ, ਪਰ 40 ਸਾਲ ਪਹਿਲਾਂ ਇੱਕ ਜਲਸਾ ਲਿਆ, ਇੱਕ ਬੂਟ ਲਏ, ਤੇ ਹੁਣ ਕਦੇ ਕੰਮ ਖੜ ਕੇ 8 ਘੰਟੇ ਕਦੇ ਕੀਤਾ ਨਹੀਂ ਸੀ, ਤੇ ਜਦੋਂ 8 ਘੰਟਿਆਂ ਬਾਅਦ ਜਲਸਾ ਲਾਵਾਂ ਉਹ ਖਿੱਚੇ ਤੇ ਵੀ ਨਹੀਂ ਲੈਂਦਾ ਸੀ ਕਿਉਂਕਿ ਪੈਰ ਸੁੱਜ ਗਏ। ਪਰ ਮਨ ਦੇ ਵਿੱਚ ਇੱਕ ਗੱਲ ਇਹ ਸੀ, ਜਾਂ ਮੇਰੇ ਬਾਪੂ ਨੇ ਇਹ ਕਹਿ ਕੇ ਭੇਜਿਆ ਸੀ ਵੀ ਜੇ ਪੁੱਤਰਾ ਤੂੰ ਫੇਲ ਹੋ ਗਿਆ ਫਿਰ ਕਿੱਧਰ ਜਾਏਗਾ ਬਈ ਜ਼ਿੰਦਗੀ 'ਚ ਤੂੰ। ਉਦੋਂ ਸਾਡਾ ਸਾਲ ਦੀ ਆਮਦਨ 6,500 ਰੁਪਈਆ ਹੀ ਸੀ, ਤੇ 6,500 ਰੁਪਈਆ ਜਿਹੜੀ ਹਾੜੀ ਦੀ ਫਸਲ ਜਿਹੜੀ ਸੀ ਵੇਚੀ ਉਹ ਮੈਂ ਲੈ ਕੇ ਆ ਗਿਆ। 5,500 ਰੁਪਈਏ ਦੀ ਟਿਕਟ ਸੀ, $1,400 ਦੇ $200 ਆਏ, ਸੱਤ ਰੁਪਈਏ ਕੁਛ, ਮਤਲਬ ਥੋੜੇ 2-4 ਸੌ ਉੱਤੇ ਹੋਣਾ ਕੋਲ। ਖੂਬਸੂਰਤ ਗੱਲ ਇਹ 'ਚ ਨਿਕਲਦੀ ਇਹ ਹੈ ਕਿ ਭਾਵੇਂ ਅੱਗੇ ਜਾ ਕੇ ਵੀ ਗੱਲ ਆਉਣੀ ਹੈ ਵੀ ਠੀਕ ਹੈ ਤੁਸੀਂ ਕੋਈ ਪੈਸਾ ਕਮਾਉਣ ਵਾਲੀ ਕਸਰ ਨਹੀਂ ਛੱਡੀ, ਗਰੀਬੀ ਵੀ ਅੱਤ ਦੀ ਵੇਖੀ ਅਤੇ ਅਮੀਰੀ ਵੀ ਅੱਤ ਦੀ ਵੇਖੀ, ਪਰ ਇਹ ਜਿਹੜਾ ਉਦੋਂ 6,500 ਰੁਪਈਆ ਲੈ ਕੇ ਜਾਣਾ, ਇਹ ਜ਼ਿੰਦਗੀ ਅੰਤ ਤੱਕ ਵੀ ਨਹੀਂ, ਇਹ ਨਹੀਂ ਭੁੱਲਦਾ। ਇੱਦਾਂ ਜੀ ਕਿ ਮੈਂ ਘਰੇ ਇਹ ਕਿਹਾ ਸੀ ਵੀ ਪਿਤਾ ਜੀ ਐਤਕੀ ਹਾੜੀ ਦੀ ਫਸਲ ਮੈਨੂੰ ਦੇ ਦਿਓ, ਜੇ ਮੈਂ ਜ਼ਿੰਦਗੀ 'ਚ ਫੇਲ ਹੋ ਗਿਆ ਮੈਂ ਘਰੇ ਨਹੀਂ ਆਉਂਦਾ, ਮੇਰਾ ਹਿੱਸਾ ਘਰੋਂ ਤੁਸੀਂ ਡਿਲੀਟ ਕਰ ਦਿਓ, ਮੈਂ ਆਉਂਦਾ ਹੀ ਨਹੀਂ, ਮੈਂ ਚਾਹੇ ਭੁੱਖਾ ਮਰਾਂ ਚਾਹੇ ਕੁਛ ਵੀ ਕਰਾਂ, ਮੈਨੂੰ ਤੁਸੀਂ ਚਾਂਸ ਮਿਲ ਰਿਹਾ ਤੇ ਮੈਂ ਤੁਹਾਨੂੰ ਮੂੰਹ ਨਹੀਂ ਵਿਖਾਉਂਦਾ ਆ ਕੇ, ਫਿਰ ਮੈਂ ਮੁੜ ਕੇ ਮੂੰਹ ਨਹੀਂ ਵਿਖਾਉਂਦਾ ਜੇ ਮੈਂ ਕਾਮਯਾਬ ਨਾ ਹੋਇਆ। ਹਾਂਜੀ, ਨਾ ਕਾਮਯਾਬ ਹੋਇਆ। ਠੀਕ ਹੈ। ਸੋ ਉਹਨਾਂ ਨੇ ਮੈਨੂੰ ਪੈਸੇ ਦੇ ਤੇ, ਮੈਂ ਉੱਥੇ ਜਰਮਨ ਲੈਂਡ ਕਰ ਗਿਆ, ਫਿਰ ਇਹ ਵੇਖਿਆ ਵੀ ਹੁਣ ਹਰ ਰੋਜ਼ ਜਦੋਂ ਤੁਸੀਂ ਮਤਲਬ ਘਰ ਛੱਡ ਰਹੇ ਹੋ ਪੈਸੇ ਲੈ ਕੇ, ਪੈਸੇ ਤਾਂ ਔਖੇ ਹੀ ਮਿਲੇ, ਸਾਲ ਦੀ ਕਮਾਈ ਤੁਸੀਂ ਲੈ ਲਈ, ਉਸ ਵੇਲੇ ਪਿੰਡ ਛੱਡਣਾ, ਆਪਣੇ ਖੇਤ, ਆਪਣਾ ਮਾਂ ਬਾਪ, ਭੈਣ ਭਰਾ, ਕਾਰੋਬਾਰ, ਵਾਤਾਵਰਨ, ਜਿਹਨੂੰ ਅਸੀਂ ਮਨੁੱਖੀ ਹੇਰਵਾ ਕਹਿੰਦੇ ਹਾਂ, ਇਹੋ ਜਿਹੀ ਕੋਈ ਗੱਲ ਭਾਵੇਂ ਤੁਸੀਂ ਤਕੜਾ ਕੀਤਾ ਸੀ ਮਨ ਨੂੰ, ਪਰ ਫਿਰ ਵੀ ਅਗਰ ਮਨ ਤਾਂ ਮਨ ਹੀ ਹੈ ਨਾ ਵਿਰਾਟ ਸਾਹਿਬ। ਮੇਰੇ 'ਚ ਮੈਂ ਤੁਹਾਨੂੰ ਬੜੀ ਵਧੀ ਗੱਲ ਦੱਸਦਾ ਜੀ, ਮੈਨੂੰ 4 ਸਾਲਾਂ ਬਾਅਦ, ਜਦੋਂ ਮੈਂ ਜਰਮਨ 'ਚ ਰਹਿੰਦੇ 4 ਸਾਲ ਹੋ ਗਏ, 4 ਸਾਲਾਂ ਬਾਅਦ ਮੈਨੂੰ ਪਿੰਡ ਦੀਆਂ ਗਲੀਆਂ ਦੇ ਸੁਪਨੇ ਆਉਣੇ ਸ਼ੁਰੂ ਹੋਏ। ਦੈਟਸ ਰਾਈਟ। 4 ਸਾਲ ਮੇਰੇ ਬੜੇ ਸੌਖੇ ਲੰਘ ਗਏ। 4 ਸਾਲਾਂ ਬਾਅਦ ਮੈਂ 76 ਦੇ ਵਿੱਚ ਪਹਿਲੀ ਵਾਰ ਵਾਪਸ ਪਿੰਡ ਗਿਆ, ਉਦੋਂ ਮੈਂ ਲੀਗਲ ਨਹੀਂ ਸੀਗਾ, ਲੀਗਲ ਹੋ ਚੁੱਕਿਆ ਸੀ ਜਰਮਨ ਦੇ ਵਿੱਚ, ਮੈਨੂੰ ਜਦੋਂ 1.5 ਸਾਲ ਉੱਥੇ ਰਹਿੰਦੇ ਨੂੰ ਹੋ ਗਿਆ,
कुछ पैसे जिहड़े मैं घरों लैके आया सी उह प्लस कुछ उन्हां नूं होर दे के कि उन्हां ने दो चार एकड़ जमीन लै ली हुण मेरे मन दा जिहड़ा डर सीगा उह दूर हो चुक्या सी क्योंकि मैं उन्हां तों जो पूंजी लैके आया सी उह वापस कर चुक्या सी ते फिर मेरे मन दे विच किसी बंदे ने कहा भी तूं बीए कीती हुई है हाँ जी डिग्री हैगी कि ना हाँ कहिंदा तुसीं इदां करो नॉर्थ जर्मन वाले पासे नूं जाओ उधर थानू यूनिवर्सिटी दे विच पढ़ाई करन वास्ते अगले स्कॉलरशिप देणगे ਤੁਸੀਂ ਇੱਧਰ ਜੇ ਮਿਊਨਿਕ ਯੂਨੀਵਰਸਿਟੀ 'ਚ ਤਾਂ ਕੋਲੋਂ ਫੀਸ ਭਰਨੀ ਪੈਂਦੀ ਹੈ ਜਿਵੇਂ ਹੈਨੋਵਰ ਹੈ ਬ੍ਰਹਮਨ ਹੈ ਆਪਣਾ ਉੱਪਰ ਇੱਕ ਹੋਰ ਸਿਟੀ ਦਾ ਨਾਂ ਉਹਨਾਂ ਨੇ ਲਿਆ ਸੀ ਹੈਮਬਰਗ ਆ ਗਿਆ ਇੱਥੇ ਜੇ ਜਾ ਕੇ ਤੁਸੀਂ ਐਡਮਿਸ਼ਨ ਲਵੋਗੇ ਨਾਲੇ ਆਪਣੀ ਮੈਥ ਦੀ ਸਟੱਡੀ ਅੱਗੇ ਫਰਦਰ ਕਰੋ ਨਾਲੇ ਤੁਹਾਨੂੰ ਯੂਨੀਵਰਸਿਟੀ ਪੈਸੇ ਦੇਗੀ ਔਰ ਜਿਹੜੀ ਉਹ ਲੈਂਗੁਏਜ ਜਿਹੜੀ ਉਹਨਾਂ ਤਿੰਨਾਂ ਇਹ ਨੌਰਥ ਪਾਰਟ ਜਰਮਨ ਦੇ ਵਿੱਚ ਤੁਸੀਂ ਜਰਮਨ ਸਿੱਖੋਗੇ ਉਹ ਹਾਈ ਜਰਮਨ ਹੈ ਹਾਈ ਜਰਮਨ ਤੇ ਇਸ ਬੋਲੀ ਦਾ ਫਰਕ ਹੈ ਬੜਾ ਫਰਕ ਹੈ ਕਿਉਂਕਿ ਜਿਹੜੀ ਕਿਤਾਬਾਂ 'ਚ ਜਰਮਨ ਆਉਂਦੀ ਹੈ ਉਹ ਸਾਰੀ ਹਾਈ ਜਰਮਨ ਆਉਂਦੀ ਹੈ ਠੀਕ ਹੈ ਬੋਲਣ ਵਾਲੀ ਬੋਲੀ ਇਲਾਕੇ 'ਚ ਮੰਡੀ ਜਾਂਦੀ ਹੈ ਜਿੱਦਾਂ ਮਿਊਨਿਕ ਦੇ ਵਿੱਚ ਹੈ ਮਿਊਨਿਕ ਦੇ ਵਿੱਚ ਸੂਈ ਡੋਚ ਸਾਈ ਤੋਂ ਨਿਕਲਦਾ ਹੈ ਮੁਲਕ ਦੀ ਬੋਲੀ ਫਾਰਸੀ ਹੈ ਮੈਂ ਕਿਹਾ ਫਿਰ ਤੁਹਾਨੂੰ ਜੇ ਅਫਗਾਨਿਸਤਾਨ ਦੀ ਫਾਰਸੀ ਸਮਝ ਆਉਂਦੀ ਕਹਿੰਦੇ ਸਾਨੂੰ ਉਹ ਵੀ ਨਹੀਂ ਆਉਂਦੀ ਇਹ ਦੋ ਮੁਲਕ ਨਾਲ ਨਾਲ ਨੇ ਇਰਾਨ ਚ ਵੀ ਫਾਰਸੀ ਹੈ ਅਫਗਾਨਿਸਤਾਨ ਚ ਜਿਵੇਂ ਤਾਸ਼ਕੰਦ ਚ ਹੈ ਪਰ ਫਰਕ ਪੈ ਜਾਂਦਾ ਬੋਲੀ ਦਾ ਉਹੀ ਗੱਲ ਤੁਸੀਂ ਦੱਸ ਰਹੇ ਹੋ ਮੈਂ ਨਾਰਥ ਪਾਰਟ ਆਫ ਜਰਮਨੀ ਆ ਗਿਆ ਆ ਕੇ ਬ੍ਰਹਮਨ ਐਡਮਿਸ਼ਨ ਲਈ 3 ਸਾਲ ਲੈਂਗੁਏਜ ਕੋਰਸ ਕੀਤੀ ਕਿਉਂਕਿ ਤੁਸੀਂ ਕਿਸੇ ਵੀ ਮੁਲਕ ਦੇ ਵਿੱਚ ਸਟੱਡੀ ਕਰਨੀ ਹੋਵੇ ਪਹਿਲਾਂ ਲੈਂਗੁਏਜ ਤਾਂ ਆਉਣੀ ਚਾਹੀਦੀ ਹੈ 3 ਸਾਲਾਂ ਦੇ ਵਿੱਚ ਅਸੀਂ ਲੈਂਗੁਏਜ ਸਿੱਖ ਲੈਂਦੇ ਹਾਂ ਅਤੇ ਮੈਂ ਤੁਹਾਨੂੰ ਇੱਕ ਫਰਕ ਹੋਰ ਦੱਸਣਾ ਚਾਹੁੰਦਾ ਜੀ ਪਰ ਮੈਂ ਇੱਥੇ ਇੱਕ ਸਵਾਲ ਕਰਨਾ ਚਾਹਾਂਗਾ ਕਿ ਜ਼ਿਆਦਾਤਰ ਜਿਹੜੇ ਆਪਣੇ ਪੰਜਾਬੀ ਨੌਜਵਾਨ ਜਰਮਨ ਜਾਂਦੇ ਨੇ ਜਾਂ ਹੋਰਨਾਂ ਮੁਲਕਾਂ ਵਿੱਚ ਜਾਂਦੇ ਨੇ ਉਹਨਾਂ ਦਾ ਪਹਿਲਾ ਨਿਸ਼ਾਨਾ ਤਾਂ ਪੈਸੇ ਬਣਾਉਣਾ ਜੇ ਕਰਜ਼ਾ ਚੁੱਕ ਕੇ ਗਏ ਤਾਂ ਕਰਜ਼ਾ ਲਾਉਣਾ ਜ਼ਮੀਨ ਵੇਚ ਕੇ ਗਏ ਤਾਂ ਜ਼ਮੀਨ ਛਡਾਉਣੀ ਜੋ ਵੀ ਹੈ ਤੁਸੀਂ ਉਹ ਗੱਲ ਦੱਸ ਵੀ ਦਿੱਤੀ ਮੈਂ ਕਰ ਚੁੱਕਾ ਹਾਂ ਇਸ ਤਰ੍ਹਾਂ ਦੇ ਕਿੰਨੇ ਕੁ ਲੋਕ ਨੇ ਜਿਵੇਂ ਤੁਸੀਂ ਅੱਗੇ ਪੜ੍ਹਨਾ ਚਾਹਿਆ ਆਪਣੇ ਆਪ ਨੂੰ ਉੱਥੋਂ ਦੀ ਮੁਲਕ ਦੀ ਜ਼ਬਾਨ ਸਿੱਖਣੀ ਜਾਂ ਉਸ 'ਚ ਹੋਰ ਅੱਗੇ ਪੜ੍ਹਾਈ ਕਰਨੀ ਉਸ ਮੁਲਕ ਦੇ ਮੁਤਾਬਕ ਇਹੋ ਜਿਹੇ ਹੋਰ ਵੀ ਸੰਘ ਕੇ ਮੈਂ ਦੱਸਦਾ ਜੀ ਅਸੀਂ ਜਦੋਂ ਮੈਂ 86 ਦੇ ਵਿੱਚ ਜਰਮਨੀ ਛੱਡ ਕੇ ਵਾਪਸ ਜਾਣਾ ਹਾਂਜੀ ਤਦ ਤੀਕਰ ਤਾਂ ਮੇਰੇ ਸ਼ਹਿਰ ਦੇ ਵਿੱਚ ਤਕਰੀਬਨ 125-30 ਬੰਦੇ ਸਾਰੇ ਹਿੰਦੁਸਤਾਨ ਦੇ ਇਕੱਲੇ ਪੰਜਾਬੀ ਨੀ ਉਹਦੇ ਵਿੱਚ ਬੰਗਾਲ ਤੋਂ ਆਏ ਕਲਕੱਤੇ ਤੋਂ ਹਿੰਦੂ ਜੈਂਟਲਮੈਨ ਵੀ ਸੀਗੇ ਔਰ ਨੌਰਦਰਨ ਪਾਰਟ ਦੇ ਵਿੱਚੋਂ ਆਏ ਮੁਸਲਮਾਨ ਆਪਣੇ ਵੀਰ ਕਿਹਨਾਂ ਨੇ ਕਿਸੇ ਨੇ ਕੁਛ ਕੀਤਾ ਹੋਇਆ ਕਿਸੇ ਨੇ ਕੁਛ ਉਹ ਵੀ ਸੀਗੇ ਸੋ ਆਪਣੇ ਪੰਜਾਬੀ ਨਹੀਂ ਸੀ ਸਾਰੇ ਪਰ ਪੰਜਾਬੀਆਂ ਦੀ ਬਹੁਤਾਤ ਸੀ ਅਸੀਂ ਪੜ੍ਹਨ ਵਾਲੇ 4-5 ਕੁ ਸੀ ਜਿਹੜੇ ਬੰਦੇ ਪੜ੍ਹੇ ਲਿਖੇ ਸੀ ਉਹ ਫਿਰ ਕਿਵੇਂ ਨਾ ਕਿਵੇਂ ਉੱਥੇ ਲੀਗਲੀ ਐਡਜਸਟ ਹੋਣ ਦੀ ਕੋਸ਼ਿਸ਼ ਕਰਦੇ ਆ ਠੀਕ ਹੈ ਬੇਸਿਕਲੀ ਤਾਂ ਮੈਂ ਪੜ੍ਹਨ ਨਹੀਂ ਸੀਗਾ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਪੈਸੇ ਕਮਾਉਣ ਗਿਆ ਸੀ ਪਰ ਪੈਸੇ ਕਮਾਉਣ ਤੋਂ ਪਹਿਲਾਂ ਜੇ ਮੇਰੀ ਨੀਂਦ ਖਰਾਬ ਹੋ ਗਈ ਤੇ ਫਿਰ ਮੈਂ ਤਾਂ ਮਰ ਜਾਵਾਂਗਾ ਨਾ ਮੈਨੂੰ ਆਪਣੀ ਨੀਂਦ ਸੁਖੱਲੀ ਕਰਨ ਵਾਸਤੇ ਉੱਥੇ ਲੀਗਲ ਸਟੇਟਸ ਲੈਣਾ ਸਭ ਤੋਂ ਜ਼ਿਆਦਾ ਜ਼ਰੂਰੀ ਸੀ ਸੋ ਇਸ ਕਰਕੇ ਮੈਂ ਉੱਥੇ ਇਹਦੀ ਕੋਈ ਲੀਗਲ ਸਟੇਟਸ ਬਾਰੇ ਵੀ ਬੜੀਆਂ ਕਹਾਣੀਆਂ ਲੋਕ ਦੱਸਦੇ ਨੇ ਇਹ ਨਹੀਂ ਗੇ ਇਕੱਲੇ ਜਰਮਨ ਵਿੱਚ ਹੀ ਇੰਗਲੈਂਡ ਵਿੱਚ ਹੀ ਜਾਂ ਅਮਰੀਕਾ 'ਚ ਜਾਂ ਕੈਨੇਡਾ 'ਚ ਜਾਂ ਹੋਰਨਾਂ ਮੁਲਕਾਂ ਵਿੱਚ ਵੀ ਫਿਰ ਸਾਡੇ ਮਨ ਚ ਹੁੰਦਾ ਵੀ ਵਿਆਹ ਕਰਾ ਕੇ 2-4 ਸਾਲ ਨਾਲ ਪੇਪਰ ਉੱਥੋਂ ਦੇ ਲਏ ਫਿਰ ਉਹਨੂੰ ਛੱਡ ਦੇਣਾ ਪਰ ਮੈਂ ਤੁਹਾਨੂੰ ਸ਼ੁਰੂ 'ਚ ਜ਼ਿਕਰ ਕੀਤਾ ਕਿ ਮੈਂ ਗੁਰਬਾਣੀ ਆਪਣੀ 7ਵੀਂ ਜਮਾਤ 1964 ਤੋਂ ਪੜ੍ਹਦਾ ਆ ਰਿਹਾ ਮੇਰੇ ਮਨ ਚ ਕੁਛ ਮੋਰਲ ਵੈਲਿਊਜ਼ ਵੜੀਆਂ ਹੋਈਆਂ ਉਹ ਨਹੀਂ ਨਿਕਲਦੀਆਂ ਇੱਦਾਂ ਮੈਂ ਤੁਹਾਨੂੰ ਪਹਿਲੇ ਕਿਹਾ ਸੀ ਵੀ ਜਿਹੜੀ ਛਾਪ ਮੈਨੂੰ ਸ਼ੁਰੂ ਦੇ ਵਿੱਚ ਗੁਰੂ ਦੀ ਲੱਗ ਗਈ ਉਹ ਨਹੀਂ ਨਿਕਲ ਗਈ ਮੈਂ ਵਿਆਹ ਨਹੀਂ ਕਰਾਇਆ ਤੁਹਾਡਾ ਮਤਲਬ ਧਾਰਮਿਕ ਸੱਚਾਈ ਦੀਆਂ ਕੀਮਤਾਂ ਤੁਹਾਡੇ ਦਿਮਾਗ 'ਚ ਖੂਬੀਆਂ ਹੋਈਆਂ ਜੀ ਉਦੋਂ ਵੀ ਨੇ ਉਦੋਂ ਵੀ ਉਸ ਮੁਲਕ 'ਚ ਭਾਵੇਂ ਮੈਂ ਕਿਸੇ ਵੀ ਹਾਲਤ 'ਚ ਰਹਿ ਰਿਹਾ ਸੀ ਫਿਰ ਵੀ ਤੁਹਾਡੇ ਮਨ ਦੇ ਵਿੱਚ ਜਿਹੜੀਆਂ ਮੋਰਲ ਵੈਲਿਊਜ਼ ਘੁਸ ਗਈਆਂ ਨਹੀਂ ਨਿਕਲਦਾ ਨਾ ਮੈਂ ਉਹਨਾਂ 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 ਗੱਲਾਂ ਦੀ ਕਦਰ ਕਰਦਾ ਅੱਜ ਵੀ ਕਰਦਾ
मैं ये सोच के कि मैं किसी कुड़ी नाल व्याह करा ला, एक अद्धे दो बच्चे भी हो जाए, फिर मैं उन चार पांच साल बाद छा, फिर मैं कोई पंजाबन कुड़ी ब्याह के लिया, पहली पता नहीं किधर रोंदी होवे, बच्चे किधर रोंदे हुण, ये गल्लां मैं नहीं सी करनी चाहुंदा ना मैं कीतियां है। So, आम अपने लोग यही करते हैं, ब्याह कराया दूजी छड्या तीजी लैंदी, कोई कई बंदे उत्ते भी एक रख लैंदे है। मैं इस तरह एक बठिंडे की मेरे फादर इन लॉ का दोस्त, उहदी कुड़ी ਉਹ ਇੱਦਾਂ ਕਿਸੇ ਬੰਦੇ ਨੂੰ ਵਿਆਹਣਾ ਚਾਹੁੰਦੇ ਸੀ ਹੈਮਬਰਗ 'ਚ, ਇਹਨਾਂ ਨੇ ਮੈਨੂੰ ਕਿਹਾ ਬਈ ਤੁਸੀਂ ਜਾ ਕੇ ਉਹਦੇ ਬਾਰੇ ਪਤਾ ਕਰੋ, ਅਤੇ ਮੈਂ ਪਤਾ ਕਰਕੇ ਦੱਸਦਾ ਵੀ ਇਹਦਾ ਇੱਥੇ ਵਿਆਹ ਜਰਮਨ ਦੇ ਵਿੱਚ, ਸਾਡੇ ਇਹਨਾਂ ਮੁਲਕਾਂ 'ਚ ਵੀ ਕਰਦੇ ਆ, ਕਨੇਡਾ 'ਚ ਵੀ ਕੁਝ ਲੋਕ ਹੈਗੇ ਆ ਕਿ ਇੱਕ ਵਿਆਹ ਇੱਥੇ ਕਰਵਾ ਲਿਆ, ਇੱਕ ਵਿਆਹ ਪੰਜਾਬ 'ਚ ਕਰਵਾ ਲਿਆ, ਉਹਨੂੰ ਵੀ ਉੱਥੇ ਛੱਡ ਛੱਡਣਗੇ, ਉਹਨੂੰ ਇੱਧਰ ਨਹੀਂ ਲਾਉਣਾ, ਇੱਧਰ ਨਹੀਂ ਉਹਨੂੰ ਉੱਧਰ ਨਹੀਂ ਲੈ ਕੇ ਜਾਣਾ ਆਪ। ਇਸ ਤਰ੍ਹਾਂ ਪਤਾ ਨਹੀਂ ਕਿਉਂ ਕਰਦੇ ਤੁਸੀਂ ਤੇ ਇਸ ਸੋਚ ਦੇ ਵਿਰੋਧੀ ਸੋ। ਮੈਂ ਇਸ ਸੋਚ ਦਾ ਪਹਿਲਾਂ ਤੋਂ ਹੀ ਵਿਰੋਧੀ ਹਾਂ ਤੇ ਅੱਜ ਵੀ, ਅੱਜ ਵੀ ਸਾਨੂੰ ਇੱਦਾਂ ਦੇ ਵੀ ਲਾਲਚ ਆਏ ਕਿ ਤੁਸੀਂ ਆਪਣੇ ਮੁੰਡੇ ਦਾ ਸਿਰਫ ਸਾਡੀ ਪਰਿਵਾਰ ਲੰਘਾਉਣ ਨੂੰ ਵਿਆਹ ਕਰ ਲਓ, ਅਸੀਂ ਤੁਹਾਨੂੰ ਪੈਸੇ ਦਿੰਦੇ। ਮੈਂ ਮੈਂਸ਼ਨ ਨਹੀਂ ਕਰਨਾ ਚਾਹੁੰਦਾ ਕੁਛ ਵੀ, ਕਿਸੇ ਦਾ ਨਾਂ ਨਹੀਂ ਲੈਣਾ। ਠੀਕ ਹੈ, ਮੁੰਡਾ ਲੜਕਾ ਮੇਰਾ ਹੈਗਾ 27 ਸਾਲ ਦਾ ਹੁਣ, ਤੇ ਜਿਹੜੇ ਸਾਡੇ ਦਰਸ਼ਕ ਇਸ ਵੇਲੇ ਝਾਂਜਰ ਟੀਵੀ ਦੇ ਬਰਾੜ ਸਾਹਿਬ ਨਾਲ ਮੇਰੀ ਕੀਤੀ ਜਾ ਰਹੀ ਇੰਟਰਵਿਊ ਨੂੰ ਵੇਖ ਰਹੇ ਹਨ, ਬਰਾੜ ਸਾਹਿਬ ਇੱਕ ਐਸੀ ਹਸਤੀ ਹਨ ਜਿਨ੍ਹਾਂ ਨੇ ਅੱਗੇ ਜਾ ਕੇ ਬਹੁਤ ਸਾਰੀਆਂ ਕੋਈ ਸਮਾਜਿਕ ਧਾਰਮਿਕ ਜਿਹੜੀਆਂ ਇਸ ਤਰ੍ਹਾਂ ਦੀਆਂ ਕੋਈ ਗਲਤ ਫਹਿਮੀਆਂ, ਗਲਤ ਕੀਮਤਾਂ ਜਾਂ ਗਲਤ ਜਿਹੜੀਆਂ ਹੈਗੀਆਂ ਸੀ ਰੋ ਰਿਸ਼ਤਾਂ ਦੇ ਖਿਲਾਫ ਕਿਵੇਂ ਇਹਨਾਂ ਨੇ ਆਪਣੀ ਜ਼ਿੰਦਗੀ ਦਾ ਨਿਸ਼ਾਨਾ ਬਣਾਇਆ, ਇਹ ਬਹੁਤ ਬਾਅਦ ਦੀ ਗੱਲ ਹੈ, ਉਹ ਸਦਾ ਉਦੋਂ ਵੀ ਹੋਵੇ, ਪਰ ਮੈਂ ਉਹਨਾਂ 'ਤੇ ਇੱਕਦਮ ਨਹੀਂ ਆਉਣਾ ਚਾਹੁੰਦਾ। ਮੈਂ ਬਰਾੜ ਸਾਹਿਬ ਹੌਲੀ ਹੌਲੀ ਚਾਹੁੰਦਾ ਕਿ ਤੁਸੀਂ ਜਰਮਨ 'ਚੋਂ ਕਿੰਨਾ ਚਿਰ ਰਹੇ, ਫਿਰ ਔਰ ਉੱਥੇ ਤੁਸੀਂ ਆਖਰ ਜਿਹੜਾ ਇਹ ਤੁਹਾਡਾ ਧਾਰਮਿਕ ਪ੍ਰਭਾਵ ਸੀ ਇਹਦਾ ਵੀ ਉੱਥੇ ਵੀ ਕੁਝ ਤੁਸੀਂ ਕੀਤਾ। ਮੈਂ 79 ਤੋਂ ਡਾਕਟਰ ਸੁਰਿੰਦਰ ਸਿੰਘ ਕੋਹਲੀ ਜਿਨ੍ਹਾਂ ਨੇ ਇੰਗਲਿਸ਼ ਦੇ ਵਿੱਚ ਕਿਤਾਬਾਂ ਲਿਖੀਆਂ, ਕਿਉਂਕਿ ਜਰਮਨ ਯੂਨੀਵਰਸਿਟੀ ਦੇ ਨਾਲ ਸਟੱਡੀ ਕਰਦੇ ਕਰਦੇ ਮੈਂ ਆਪਣੀ ਜਿਹੜੀ ਧਾਰਮਿਕ ਸਟੱਡੀ ਵੀ ਛੱਡੀ ਨਹੀਂ ਸੀ। ਮੈਂ ਡਾਕਟਰ ਗੋਪਾਲ ਸਿੰਘ ਦਾ ਜਿਹੜਾ ਟੀਕਾ ਕੀਤਾ ਇੰਗਲਿਸ਼ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪੋਇਟਰੀ ਫਾਰਮ 'ਚ, ਉਹਨੇ ਪੋਇਟਰੀ ਫਾਰਮ 'ਚ ਹੀ ਟ੍ਰਾਂਸਲੇਟ ਕੀਤਾ, ਮੈਂ ਪੜ੍ਹਿਆ ਹਾਂ, ਪਰ ਉਹ ਮੈਨੂੰ ਉਹਦੀ ਸਮਝ ਨਹੀਂ ਪਈ। ਮੈਂ ਕਈ ਵਾਰੀ ਮਹੀਨਾ ਮਹੀਨਾ ਲਿਆ ਕੇ ਘਰੇ ਇਸ਼ੂ ਕਰਾ ਕੇ ਲਾਇਬ੍ਰੇਰੀ 'ਚੋਂ ਵਿੱਚੋਂ ਵਿੱਚੋਂ। ਇਹ ਗੱਲ ਜਰਮਨ ਨਹੀਂ ਕਰ ਰਹੇ ਤੁਸੀਂ? ਨਹੀਂ, ਮੈਂ ਜੀ ਤੁਹਾਨੂੰ ਜਰਮਨ, ਇਹ ਤੁਸੀਂ ਬਾਅਦ ਦੀ ਗੱਲ, ਮੈਂ ਜਰਮਨ ਦੀ ਗੱਲ ਕਰ ਰਿਹਾ। 79, 78, 81, 82, 83, 84, 85, 86 ਦੇ ਵਿੱਚ ਮੈਂ 86 'ਚ ਵਾਪਸ ਜਾਣਾ। ਮੇਰਾ ਸਾਰਾ ਕਰੈਕਟਰ, ਮੇਰਾ ਸੁਭਾਅ ਅੱਜ ਵੀ, ਮੈਂ ਕਿਸੇ ਨੂੰ ਟਾਈਮ ਦੇਵਾਂ, ਕਿਸੇ ਨੂੰ ਮਿਲਣਾ ਹੋਵੇ, ਬਿਲਕੁਲ ਇੰਗਲਿਸ਼ ਟਾਈਮ ਦੇ ਮੁਤਾਬਕ ਪੰਕਚੁਅਲ ਚੱਲਦਾ। ਤੁਸੀਂ ਸਾਡੇ ਜਿਹੜੇ ਝਾਂਜਰ ਟੀਵੀ ਦੇ ਦਰਸ਼ਕਾਂ ਨੂੰ ਜਿਹੜੇ ਜਰਮਨ ਕਰੈਕਟਰਸ ਨੇ, ਜਰਮਨ ਸੁਭਾਅ ਕਲਚਰ ਜਾਂ ਜਰਮਨ ਜਿਹੜਾ ਧਰਮ ਹੈ ਜਾਂ ਜਿਹੜਾ ਉਹਨਾਂ ਦਾ ਕਾਵਿ ਵਿਹਾਰ ਹੈ, ਕੁਛ ਇਹੋ ਜਿਹੀਆਂ ਗੱਲਾਂ ਦੱਸੋ ਜਿਹੜੀਆਂ ਪਹਿਲਾਂ ਨਾ ਪਤਾ ਹੋਵੇ ਜਾਂ ਸਾਡੀ ਸਾਡੇ ਝਾਂਜਰ ਟੀਵੀ ਦੇ ਦਰਸ਼ਕਾਂ ਦੇ ਵਾਸਤੇ ਉਹਨਾਂ ਦੀ ਜਾਣਕਾਰੀ 'ਚ ਵਾਧਾ ਕਰ। ਉਹਨਾਂ ਦੇ ਬਾਰੇ ਦੱਸਦਾ ਜੀ, ਮੈਂ ਜਦੋਂ ਜਦੋਂ ਜਰਮਨ ਰੈਸਟੋਰੈਂਟ 'ਚੋਂ ਕੰਮ ਛੱਡ ਕੇ ਮੈਂ ਬੇਕਰੀ 'ਚ ਕੰਮ ਕਰਨਾ ਸ਼ੁਰੂ ਕੀਤਾ, ਅਤੇ ਪਹਿਲੇ ਦਿਨ ਜਦੋਂ ਮੈਂ ਉਹ ਸਾਡੇ ਬੌਸ ਦੇ ਨਾਲ ਬੈਠ ਕੇ ਉਸੇ ਟੇਬਲ ਦੇ ਉੱਤੇ ਬ੍ਰੇਕਫਾਸਟ ਕੀਤੀ, ਇੱਥੇ ਸਾਡਾ ਬੌਸ ਬੈਠਾ, ਇੱਧਰ ਅਸੀਂ ਆਪਣੇ ਦੋ ਤਿੰਨ ਇੰਡੀਅਨ ਸੀ ਅਤੇ ਬਾਕੀ ਸਾਰੇ ਜਰਮਨ ਦੂਜੇ ਪਾਸੇ ਟੇਬਲ 'ਤੇ ਬੈਠੇ ਆ, ਉਹੀ ਖਾਣਾ ਅਸੀਂ ਖਾ ਰਹੇ ਹਾਂ, ਇੱਕੋ ਟੇਬਲ 'ਤੇ ਬੈਠੇ ਹਾਂ। ਉਸ ਬੌਸ ਕੋਲ ਸਾਡੇ ਕੋਲ 18 ਬੰਦੇ ਕੰਮ ਕਰਦੇ, ਬੇਕਰੀਆਂ ਦੋ ਵੱਖਰੀਆਂ ਵੱਖਰੀਆਂ 'ਚ, ਮੈਂ ਹੈਰਾਨ ਅਤੇ ਮੇਰਾ ਦਿਲ ਰੋ ਰਿਹਾ ਸੀ ਕਿ ਅਸੀਂ ਆਪਣੇ ਹੀ ਦੇਸ਼ ਦੇ ਬੰਦਿਆਂ ਨੂੰ ਜਿਨ੍ਹਾਂ ਨੂੰ ਅਸੀਂ ਮਜ਼੍ਹਬੀ ਸਿੱਖ ਕਹਿੰਦੇ ਹਾਂ, ਇੰਨਾ ਦੁਰਕਾਰਦੇ ਹਾਂ ਕਿ ਉਹ ਆਟਾ ਜਦ ਪੀ ਕੇ ਲਿਆਉਂਦਾ ਖਰਾਸ ਤੋਂ ਜਾਂ ਚੱਕੀ ਤੋਂ ਵੀ, ਉਦੋਂ ਤੱਕ ਤਾਂ ਉਹ ਆਟੇ ਨੂੰ ਹੱਥ ਲਾ ਸਕਦਾ, ਜਦੋਂ ਜੱਟ ਦੀ ਪ੍ਰਾਂਤ 'ਚ ਪੈ ਗਿਆ ਤੇ ਗਿੱਲਾ ਹੋ ਗਿਆ, ਫਿਰ ਉਸ ਮਜ਼੍ਹਬੀ ਨੂੰ ਅਸੀਂ ਚੌਂਕੇ 'ਤੇ ਨਹੀਂ ਚੜ੍ਹਨ ਦਿੰਦੇ। ਇਹ ਗੱਲ ਮੈਨੂੰ ਪਹਿਲੀ ਵਾਰ ਉੱਥੇ ਜਾ ਕੇ ਮਹਿਸੂਸ ਹੋਈ ਕਿ ਇਹ ਬੰਦਾ ਕਿੱਡਾ ਗ੍ਰੇਟ ਹੈ, ਔਰ ਇਹ ਗੱਲ ਮੈਂ ਆਪਣੀ ਜ਼ਿੰਦਗੀ 'ਚ ਲਾਗੂ ਵੀ ਕੀਤੀ। ਮਨੁੱਖੀ ਵਤੀਰੇ ਦੀ ਤਰਾਸਦੀ ਵੀ ਹੈ ਨਾ। ਜਦੋਂ ਮੈਂ ਜਰਮਨ ਤੋਂ ਵਾਪਸ ਦਿੱਲੀ ਜਾ ਕੇ ਟੈਕਸੀਆਂ ਦਾ ਬਿਜ਼ਨਸ ਕਰਦਾ, ਮੇਰੇ ਡਰਾਈਵਰ ਮੇਰੇ ਨਾਲ ਖਾਣਾ ਖਾਂਦੇ ਸੀ, ਜਿਹੜੀ ਚੀਜ਼ ਮੈਂ ਖਾ ਰਿਹਾ ਜਾਂ ਪੀ ਰਿਹਾ
मैं उन्होंने ये नहीं कहा भी तुम आ जूस मेरे वास्ते थोड़े वास्ते है, जो कोई लैके भी आया उन्होंने कहा तू पाला दम है पहले ना मेरे घर अपने भी पार्टी हुई तो मेरे ड्राइवर सोच रहे थे मैं उन्होंने वास्ते कुछ अलग रखा होगा तो मैं उन्होंने वेटर ने कहा भी ये मेरे वर्कर जरूर आ अज मेरे भाई बंद आ मेरी पार्टी च रिश्तेदार वांगर आए इन्हां कोई वखरा खाना नहीं देना इन्हां जो असी खा रहे ओही खाना मैं बराड़ साहब इस गल नाल सहमत हां ये गल दूजिया होर मुल्कां च हिंदुस्तान च नहीं उत्थे भी है भी कई दफा जे मालक ने कमां दे ओह नाल अपने काम दे बैठ के रोटी या खाना या लंच वगैरह करदे ने ये तां कोई इस तों कोई होर गल दसो जिहड़ी कोई जी साढ़े दर्शकों वास्ते कोई उन्हें जानकारी कोई अनोखा जी वादा करती हुए जानकारी देती हुए जिमें उस देश जिते हिटलर ने कहते इन्हें जुल्म किए कोई असर उदों तक उत्ते बाकी हो किसी ना किसी तौर तरीके या कोई आखिर तुम जगियासू मन से सिर्फ लेबर कर नहीं गए सी कर ली लेबर चलो पैसे भी बनाए मेरा भाव है भी तुम कुछ समझ भी गए सी मैं कुछ उत्ते रहिंदे ने अपने जिहड़े इन्हां दे उन्हूं उन्हां दे अपने कैंप जिथे यहूदी उन्होंने मारे साड़े जां उन्हां दे शरीर दे उत्ते जिहड़े वाल सी उन्हां नूं भी ला के उन्हां दे भूरे बना के उन्हां दे उत्ते दित्ते ते इन्ने ने छोटे छोटे मोजे बच्चां दे उन्हां कैंप कैंप्स दे बच्चे जिहड़े जिहड़े अपने अज जिहनूं असीं पोलैंड कहिंदे आ उहदे विच भी मैं उह देख के आया पहला दस्या भी गरीब घर तो शुरू होया सी ते मैं ये चाहुंदा सी के बाद दे विच पैसे दा कोई अंत नहीं हुंदा पैसा बंदा जिन्ना मर्जी कमा ले पर उमर दे नाल तुसी ट्रैवल कर सकदे मैं जर्मन तो 1983 ਦੇ ਵਿੱਚ ਕਠਮੰਡੂ ਤਿੱਕਰ ਬਾਈ ਰੋਡ ਵੀ ਟਰੈਵਲ ਕੀਤਾ ਤੇ ਜਿਹੜੀਆਂ ਬਰਾੜ ਸਾਹਿਬ ਜਿਹੜੀਆਂ ਤੁਸੀਂ ਘਟਨਾਵਾਂ ਯਹੂਦੀਆਂ ਦਾ ਜ਼ਿਕਰ ਕਰਦੇ ਹੋ ਜਿਹੜਾ ਮਨੁੱਖਤਾ ਦੇ ਨਾਂ ਤੇ ਕਿੱਡਾ ਵੱਡਾ ਜ਼ੁਲਮ ਹੈ ਜਿਹਨੂੰ ਬਿਆਨ ਕਰਨ ਲਈ ਤਾਂ ਕਿੰਨੇ ਹਜ਼ਾਰਾਂ ਸਫ਼ੇ ਚ ਵੀ ਨਹੀਂ ਹੋ ਸਕਦਾ ਇਹਦਾ ਕੋਈ ਤੁਹਾਡੇ ਮਨ ਨੇ ਕੋਈ ਅਸਰ ਕਬੂਲਿਆ ਹੋਵੇ ਦੇਖੋ ਏਦਾਂ ਜੀ ਮੈਂ ਉੱਥੇ ਰਹਿੰਦੇ ਨੇ ਕੀ ਦੇਖਿਆ ਕਿ ਕੋਈ ਜਰਮਨ ਤੁਹਾਡੇ ਨਾਲ ਬੁਰਾ ਵਰਤਾਰਾ ਨਹੀਂ ਕਰ ਰਿਹਾ ਇਹਦਾ ਮਤਲਬ ਕੀ ਹੈ ਮੇਰੀ ਜਰਮਨਾਂ ਨੇ ਬੜੀ ਮਦਦ ਕੀਤੀ ਉਹ ਜਰਮਨ ਜਿਨ੍ਹਾਂ ਨੇ ਮੈਨੂੰ ਬ੍ਰਹਿਮਨ ਦੇ ਵਿੱਚ 14 ਦਿਨ ਆਪਣੇ ਅਪਾਰਟਮੈਂਟ ਦੇ ਵਿੱਚ ਰੱਖਿਆ ਸਟੂਡੈਂਟ ਸੀ ਮੈਂ ਯੂਨੀਵਰਸਿਟੀ 'ਚ ਖੜਾ ਸੀ ਸਾਡੇ ਹੱਥ 'ਚ ਟੈਚੀ ਕੇਸ ਸਾਨੂੰ ਇਹ ਵੀ ਨਹੀਂ ਪਤਾ ਵੀ ਕਿੱਥੇ ਰੱਖਣਾ ਮੈਂ ਉਹਨੂੰ ਪੁੱਛਿਆ ਮੈਂ ਕਿਹਾ ਵੀ ਅਸੀਂ ਅੱਜ ਨਵੇਂ ਨਵੇਂ ਮਿਊਨਿਕ ਤੋਂ ਆਏ ਹਾਂ ਸਾਨੂੰ ਕੋਈ ਪਤਾ ਨਹੀਂ ਅਸੀਂ ਇੱਥੇ ਐਡਮਿਸ਼ਨ ਵੀ ਲੈਣੀ ਹੈ ਮੇਰੇ ਨਾਲ ਇੱਕ ਕਿਹੜੀ ਭਾਸ਼ਾ 'ਚ ਦੱਸਿਆ ਤੁਸੀਂ ਉਹਨੂੰ ਅੰਗਰੇਜ਼ੀ 'ਚ ਦੱਸਿਆ ਹੁਣ ਸਾਨੂੰ ਜਰਮਨ ਤਾਂ ਹਜੇ 1.5 ਸਾਲ ਮੈਨੂੰ ਰਹਿੰਦੇ ਨੂੰ ਹੋ ਗਿਆ ਜਰਮਨ ਦੇ ਵਿੱਚ ਐਵੇਂ ਟੁੱਟੇ ਫੁੱਟੇ 2-4 ਅੱਖਰ ਆਉਂਦੇ ਆ ਉਹਦੇ ਨਾਲ ਗੱਲ ਨਹੀਂ ਬਣਦੀ ਜਰਮਨ ਲੈਂਗੁਏਜ ਕੋਰਸ ਪਾਸ ਕਰਨ ਦੇ ਬਾਵਜੂਦ ਵੀ ਮੰਮੀ ਸਾਹਿਬ ਇਦਾਂ ਹੁੰਦਾ ਸਰਲਤਾ ਨਾਲ ਨਹੀਂ ਬੋਲਿਆ ਜਾ ਸਕਦਾ ਉਹਨੇ ਸਰਲਤਾ ਤਾਂ ਬੋਲ ਸਕਦੇ ਉਹਦੇ 'ਚ ਹੁੰਦੀ ਹੈ ਗੱਲ ਇੱਕ ਹੁੰਦਾ ਹੈ ਕਮਿਊਨੀਕੇਟ ਕਰਨਾ ਇੱਕ ਹੁੰਦੀ ਹੈ ਕਨਵਰਸੇਸ਼ਨ ਕਰਨੀ ਕਮਿਊਨੀਕੇਟ ਕਰਨਾ ਤਾਂ ਤੁਸੀਂ 6-8 ਮਹੀਨਿਆਂ 'ਚ ਕਰਨ ਲੱਗ ਪੈਂਦੇ ਮੈਨੂੰ ਪਾਣੀ ਦਾ ਗਲਾਸ ਚਾਹੀਦਾ ਜਾਂ ਮੈਨੂੰ ਆਹ ਚੀਜ਼ ਬੇਸਿਕ 'ਚ ਤਾਂ ਆ ਜਾਂਦੇ ਆ 3 ਸਾਲ ਦਾ ਲੈਂਗੁਏਜ ਕੋਰਸ ਕਰਨ ਦੇ ਬਾਵਜੂਦ ਵੀ ਤੁਸੀਂ ਕਨਵਰਸੇਸ਼ਨ ਕਰਨ ਦੇ ਲਾਇਕ ਨਹੀਂ ਹੋ ਸਕਦੇ ਉਹਨੇ ਕਨਵਰਸੇਸ਼ਨ ਕਰਨਾ ਹੁੰਦਾ ਵੀ ਤੁਹਾਡੇ ਆਪਣੇ ਮਨ ਦੇ ਵਲਵਲੇ ਦੱਸ ਕੇ ਉਹਨਾਂ ਨੂੰ ਜਾਂ ਤਾਂ ਕਨਵਿੰਸ ਕਰਾਉਣਾ ਤੇ ਜਾਂ ਫਿਰ ਉਹਨਾਂ ਦਾ ਪ੍ਰਭਾਵ ਕਨਵਿੰਸ ਕਰਨਾ ਇਹ ਥੋੜਾ ਹੋਰ ਔਖਾ ਹੁੰਦਾ ਇਹ ਅੱਗੇ ਜਾ ਕੇ 6-7 ਸਾਲ ਬਾਅਦ ਮੈਂ 2 ਅਖਬਾਰ ਮੈਂ ਤਾਂ ਸਹਿਮਤ ਹਾਂ ਕਿ ਇਹ ਜਿਹੜਾ ਇੱਕ ਦੂਜੇ ਨਾਲ ਗੱਲਬਾਤ ਕਰਕੇ ਪ੍ਰਭਾਵ ਲੈਣਾ ਤੇ ਦੇਣਾ ਹੈ ਇਹ ਬਹੁਤ ਦੁਨੀਆਈ ਦੀ ਤੇ ਔਖੀ ਗੱਲ ਹੈਗੀ ਠੀਕ ਹੈ ਮੈਂ ਉਹ ਦੱਸਦਾ ਜੀ ਵੀ ਕੋਈ ਬੰਦਾ ਸਾਨੂੰ ਐਸਾ ਨਹੀਂ ਮਿਲਿਆ ਜਿਹਨੇ ਸਾਡੀ ਮਦਦ ਨਾ ਕੀਤੀ ਹੋਵੇ ਉਸ ਜਰਮਨ ਨੂੰ ਮੈਂ ਪੁੱਛਿਆ ਉਹ ਮੈਨੂੰ ਆਪਣੇ ਅਪਾਰਟਮੈਂਟ 'ਚ ਸਾਡਾ ਐਡਮਿਸ਼ਨ ਦਾ ਕੰਮ ਕਰਾ ਕੇ ਆਪਣਾ ਉਹਨੇ ਆਪਣਾ ਸਟੱਡੀ ਦਾ ਪੀਰੀਅਡ ਕੋਈ ਛੱਡਿਆ ਇੱਕ ਛੱਡਿਆ ਜਾਂ 2 ਛੱਡਿਆ ਹੁਣ ਮੈਨੂੰ ਯਾਦ ਨਹੀਂ ਆ ਵੀ ਕਿੰਨੇ ਸਾਨੂੰ 1-2 ਘੰਟੇ ਲੱਗੇ ਹੋਣੇ ਇੱਕ ਪੀਰੀਅਡ ਛੱਡਤਾ ਯੂਨੀਵਰਸਿਟੀ ਦੇ ਵਿੱਚ 2 ਪੀਰੀਅਡ ਇਕੱਠੇ ਹੀ ਹੁੰਦੇ ਆ 1.5 ਘੰਟੇ ਦੇ 15 ਮਿੰਟ ਲੇਟ ਸਟਾਰਟ ਕਰਨਾ 15 ਮਿੰਟ ਪਹਿਲਾਂ ਆਫ ਕਰਨਾ ਤੇ 1.5 ਘੰਟੇ ਦੇ 2 ਪੀਰੀਅਡ ਇਕੱਠੇ ਹੀ ਹੁੰਦੇ ਕਿਸੇ ਵੀ ਸਬਜੈਕਟ ਦੇ ਹੋਣ ਜਰਮਨ ਦੇ ਵਿੱਚ ਕੈਨੇਡਾ ਵਿੱਚ ਤੁਸੀਂ ਇਸ ਵੇਲੇ ਗੱਲ ਅਸੀਂ ਗੱਲਬਾਤ ਕਰ ਰਹੇ ਹਾਂ ਜਿਹੜਾ ਤੁਸੀਂ ਵੇਖ ਰਹੇ ਹੋ ਗੁਰਚਰਨ ਸਿੰਘ ਬਰਾੜ ਨਾਲ ਜਿਨ੍ਹਾਂ ਨੇ ਜ਼ਿਲ੍ਹਾ ਫਰੀਦਕੋਟ ਦੇ ਇੱਕ ਪਛੜੇ ਪਿੰਡ ਜਿਉਣ ਵਾਲਾ ਤੋਂ ਉੱਠ ਕੇ ਆਪਣਾ ਜੀਵਨ ਦਾ ਜਿਹੜਾ ਪਹਿਲਾ ਸਮਾਂ ਹੈ ਉਹ ਜਰਮਨ ਵਿੱਚ ਗੁਜ਼ਾਰੇ 14 ਸਾਲ ਉੱਥੋਂ ਇਹਨਾਂ ਨੇ ਆਰਥਿਕ ਤੌਰ 'ਤੇ ਸਮਾਜਿਕ ਤੌਰ 'ਤੇ ਕਈ ਚੇਤਨਤਾ ਲਈ ਜਾਂ ਅੱਗੇ ਵਧਣ ਵਾਸਤੇ ਇਹਨਾਂ ਨੇ ਰਸਤੇ ਅਖਤਿਆਰ ਕੀਤੇ
एक असी इस इंटरव्यू का पहला ही भाग है तुहाडा जिहड़ा शुरू किया तुहानू सुना दिखा रहे हैं असी गलबात कर रहे हैं अगे जाके किवें दिल्ली आए किवें कैनेडा आए किवें अगे जाके इन्होंने वक्खो वक्खरे पहलुआं दे विच जिहड़ियां गलत कीमतां ने समाज दीआं धर्म दीआं उहनां ते किस तरह इन्होंने जहाद शुरू किया अज भी कर रहे हैं पर हाल की कड़ी मैं इन्हां स्किप नहीं करना चाहुंदा मैं बरार साहब मैं ये पुछांगा जिवें तुसीं कर्मां बारे अजकल काफ़ी सोच रहे हो कर रहे हो लिख रहे हो कोई इहो जी गल तुहानूं जो उस उम्र च सी बड़ी जवान उम्र च पाओ 21 साल तो लैके 14 साल होर विच जमा कर लो कोई जर्मन च भी इहो जी गल कोई तुहाडे नाल उस उन्हां लोकां वल्लों उस उन्हां दे धर्म वल्लों उन्हां दे सभ्याचार वल्लों कोई तुहानूं वेखण सुणन जां तुहाडे तजर्बे विच आई उत्थे ਜਿਹੜੇ ਤਿੰਨ ਸਟੂਡੈਂਟ ਦੋ ਸਟੂਡੈਂਟ ਦਾ ਮੈਂ ਜ਼ਿਕਰ ਕੀਤਾ ਤੇ ਤੀਸਰਾ ਜੀ ਨੇ ਸਾਨੂੰ ਆਪਣੇ ਅਪਾਰਟਮੈਂਟ 'ਚ ਰੱਖਿਆ ਸੀ ਉਹਦੇ ਨਾਲ ਤਾਂ ਅਸੀਂ ਸ਼ੁਰੂ 'ਚ ਬਿਲਕੁਲ ਰਹੇ ਹਾਂ ਉਸ ਤੋਂ ਬਾਅਦ ਜਦ ਵੀ ਕਿਤੇ ਮੈਨੂੰ ਉਹ ਸ਼ਹਿਰ 'ਚ ਮਿਲ ਜਾਂਦਾ ਸੀ ਤੇ ਮੈਂ ਉਹਨੂੰ ਖਾਣਾ ਖਵਾਏ ਤੋਂ ਬਗੈਰ ਨਹੀਂ ਸੀ ਜਾਣ ਦਿੰਦਾ ਉਹ ਗੱਲ ਇੱਕ ਵੱਖਰੀ ਉਸ ਤੋਂ ਬਾਅਦ ਜਿਹੜੇ ਦੂਸਰੇ ਹੋਰ ਸਟੂਡੈਂਟ ਸਾਡੇ ਨਾਲ ਪੜ੍ਹਦੇ ਸੀ ਉਹਨਾਂ ਨਾਲ ਉੱਠਣ ਬੈਠਣ ਹੋਇਆ ਉਹਨਾਂ ਕੋਲੋਂ ਮੈਨੂੰ ਕਦੇ ਇਹੋ ਜਿਹੀ ਕੋਈ ਗੱਲ ਨਹੀਂ ਮਿਲੀ ਵੀ ਉਹ ਇਹ ਕਹਿੰਦੇ ਹੋਣ ਵੀ ਤੁਹਾਨੂੰ ਪਿਛਲੇ ਕਰਮਾਂ ਦਾ ਫਲ ਮਿਲੇਗਾ ਇਸ ਜਨਮ 'ਚ ਤੇ ਨਾ ਹੀ ਮੇਰੇ ਕਦੇ ਮਨ 'ਚ ਆਈ ਸੀ ਵੀ ਪਿਛਲੇ ਜਨਮ ਦੇ ਕਰਮਾਂ ਦਾ ਫਲ ਸਾਨੂੰ ਇਸ ਜਨਮ 'ਚ ਮਿਲੇਗਾ ਤੇ ਇਸ ਜਨਮ ਦੇ ਕੀਤੇ ਹੋਏ ਕਰਮਾਂ ਦਾ ਫਲ ਕਿਤੇ ਅਗਲੇ ਜਨਮ 'ਚ ਮਿਲੇਗਾ ਇਹ ਨਹੀਂ ਹੈ ਤਕਰੀਬਨ ਜਰਮਨ ਬਹੁਤ ਐਡਵਾਂਸ ਹੈਗੇ ਆ ਉਹ ਕਹਿੰਦੇ ਵੀ ਜਿਹੜਾ ਤੂੰ ਕੀਤਾ ਹੋਇਆ ਕੰਮ ਇਹਦਾ ਰਿਵਾਰਡ ਤੈਨੂੰ ਮਿਲਣਾ ਫਰਜ਼ ਕਰੋ ਮੈਂ ਟੈਕਸੀ ਚਲਾਉਣਾ ਜਾਂ ਟਰੱਕ ਚਲਾਉਣਾ ਜਾਂ ਮੈਂ ਟੀਚਰ ਲੱਗਾ ਸਕੂਲ 'ਚ ਜਾਂ ਡਾਕਟਰ ਹੈ ਕੁਛ ਵੀ ਹੈ ਜਿਹੜਾ ਕੰਮ ਮੈਂ ਇਸ ਹਫ਼ਤੇ ਕੀਤਾ ਹੈ ਇਹਦਾ ਚੈੱਕ ਮੈਨੂੰ ਅਗਲੇ ਹਫ਼ਤੇ ਮਿਲਣਾ ਤੇ ਇਹ ਗੱਲ ਮੇਰੇ ਦਿਮਾਗ 'ਚ ਉੱਥੋਂ ਵੀ ਸੀ ਔਰ ਇਹ ਅੱਜ ਜਦੋਂ ਹੁਣ ਮੈਂ ਬਾਣੀ ਪੜ੍ਹੀ ਹੈ ਮੈਂ ਬਾਣੀ ਤਕਰੀਬਨ ਲਗਾਤਾਰ 91 ਤੋਂ ਜਦੋਂ ਮੈਂ ਨੋਇਡਾ ਦੇ ਵਿੱਚ ਸ਼ੁਰੂ ਕੀਤਾ ਰਹਿਣਾ ਉਦੋਂ ਤੋਂ ਪੜ੍ਹਦਾ ਆ ਰਿਹਾ 5.5 ਸਾਲ ਮੈਂ ਪਾਠੀ ਵੀ ਰਿਹਾ ਫ੍ਰੀਲਾਂਸਰ ਅਸੀਂ ਹਫ਼ਤੇ ਦੇ ਵਿੱਚ ਦੋ ਅਖੰਡ ਪਾਠ ਅਸੀਂ ਤੁਹਾਡਾ ਜਦੋਂ ਤੁਸੀਂ ਜਰਮਨ ਜੋ ਕਮਾਈ ਕਰਕੇ ਆਪਣੇ ਦੇਸ਼ ਦੇ ਦੇਸ਼ ਪਿਆਰ ਪਿੱਛੇ ਜਾਂ ਆਪਣੇ ਦੇਸ਼ ਵਿੱਚ ਵੀ ਇਸ ਵਿੱਚ ਸੁਧਾਰ ਲਿਆਂਦਾ ਜਾਵੇ ਗਰੀਬੀ ਦੂਰ ਕੀਤੀ ਜਾਵੇ ਰੁਜ਼ਗਾਰ ਦੇ ਮੌਕੇ ਪੈਦਾ ਕੀਤੇ ਜਾਣ ਇਹੋ ਜਿਹੇ ਜਜ਼ਬਾ ਆਏ ਸੀ ਤੁਸੀਂ ਦਿੱਲੀ ਜਾਂ ਵਾਪਸ ਪੰਜਾਬ ਜਾਂ ਇੰਡੀਆ ਆਏ ਹੋ ਤੇ ਇਹ ਥੋੜ੍ਹੀ ਜਿਹੀ ਅਜੇ ਅੱਗੇ ਦੀ ਗੱਲ ਹੈ ਮੈਂ ਨਾ ਵਾਪਸ ਮੁੜਦਾ ਫੇਰ ਜਰਮਨ ਤੁਸੀਂ ਜਰਮਨ ਨੂੰ ਅਜੇ ਆਪਾਂ ਛੱਡੀਏ ਨਾ ਜਰਮਨ ਛੱਡਣ ਤੋਂ ਪਹਿਲਾਂ ਉੱਥੋਂ ਸਾਡੇ ਜਿਹੜੇ ਝਾਂਜਰ ਵੇਖ ਰਹੇ ਦਰਸ਼ਕ ਨੇ ਇਹ ਜਾਣਨਾ ਚਾਹੁੰਦੇ ਕਿਉਂਕਿ ਇਹਨਾਂ ਨੂੰ ਕੈਨੇਡਾ ਬਾਰੇ ਪੰਜਾਬ ਬਾਰੇ ਅਕਸਰ ਅਸੀਂ ਲੋਕ ਇਹਨਾਂ ਨੂੰ ਜਾਣਕਾਰੀ ਦਿੰਦੇ ਰਹਿੰਦੇ ਹਾਂ ਵੱਖੋ ਵੱਖਰੇ ਲੋਕਾਂ ਨਾਲ ਇੰਟਰਵਿਊਜ਼ ਕਰਕੇ ਇਤਿਹਾਸ ਦੀ ਧਰਮ ਦੀ ਸਾਹਿਤ ਦੀ ਲੇਖਕਾਂ ਬਾਰੇ ਪਰ ਜਿਹੜੀ ਜਰਮਨ ਬਾਰੇ ਤੁਸੀਂ ਪਹਿਲੇ ਬੰਦੇ ਹੋ ਆਪਣੇ ਬਰਾੜ ਸਾਹਿਬ ਜੀ ਨਾਲ ਜਿਹਨਾਂ ਨਾਲ ਜਰਮਨ ਦੀ ਕਲਚਰ ਬਾਰੇ ਜਰਮਨ ਦੇ ਕੰਮਾਂ ਕਾਰਾਂ ਬਾਰੇ ਜਰਮਨ ਦੀ ਭਾਸ਼ਾ ਬਾਰੇ ਅਸੀਂ ਇੰਟਰਵਿਊ ਕਰ ਰਹੇ ਹਾਂ ਸੋ ਮੈਂ ਚਾਹਾਂਗਾ ਕਿ ਸਾਡੇ ਦਰਸ਼ਕਾਂ ਨੂੰ ਜਰਮਨ ਬਾਰੇ ਕੁਛ ਤੁਸੀਂ ਜਰਮਨ ਦਾ ਬੜਾ ਨਾਂ ਹੈ ਦੁਨੀਆਂ ਦੇ ਵਿੱਚ ਜਰਮਨ ਦਾ ਨਾਂ ਹੈ ਉਹਨਾਂ ਦੀਆਂ ਦੋ ਮੇਨ ਗੱਲਾਂ ਜੀ ਇੱਕ ਤਾਂ ਮੁਲਕ ਨੂੰ ਬਣਾਉਣ ਵਾਸਤੇ ਇੰਜੀਨੀਅਰ ਚਾਹੀਦੇ ਹੁੰਦੇ ਟੈਕਨੀਕਲ ਗੱਲ ਜੇ ਜਰਮਨ ਅੱਜ ਜੀ ਰਿਹਾ ਹੈ ਤਾਂ ਉਹ ਹੈਵੀ ਮਸ਼ੀਨਰੀ ਦੇ ਸਿਰ ਤੇ ਜੀ ਰਿਹਾ ਹੈਵੀ ਜਿਹੜੀ ਇੰਡਸਟਰੀਅਲ ਮਸ਼ੀਨਰੀ ਹੈ ਉਹ ਐਕਸਪੋਰਟ ਕਰਦਾ ਤੇ ਦੂਸਰਾ ਹੈ ਕਿ ਇਹਨਾਂ ਇੰਜੀਨੀਅਰ ਨੂੰ ਬਣਾਉਣ ਵਾਸਤੇ ਬਹੁਤ ਵਧੀਆ ਟੀਚਰ ਹੋਣੇ ਚਾਹੀਦੇ ਦੁਨੀਆਂ 'ਚ ਕੋਈ ਵੀ ਇਹੋ ਜਿਹਾ ਮੁਲਕ ਹੈ ਨਹੀਂ ਜਿੱਥੇ ਜਰਮਨ ਦੇ ਟੀਚਰਾਂ ਨਾਲੋਂ ਜ਼ਿਆਦਾ ਰਿਸਪੈਕਟ ਜਰਮਨਾਂ ਦੀ ਆਪਣੇ ਟੀਚਰਾਂ ਦੀ ਕਿਸੇ ਹੋਰ ਮੁਲਕ 'ਚ ਜ਼ਿਆਦਾ ਰਿਸਪੈਕਟ ਹੋਵੇ ਜਰਮਨ ਦਾ ਕੋਈ ਵੀ ਟੀਚਰ ਚਾਹੇ ਉਹ ਪ੍ਰਾਇਮਰੀ ਸਕੂਲ ਦਾ ਤੇ ਚਾਹੇ ਉਹ ਹਾਈ ਸਕੂਲ ਦਾ ਤੇ ਚਾਹੇ ਉਹ ਕਾਲਜ ਦਾ ਚਾਹੇ ਗਿਮਨਾਜ਼ੀਅਮ ਕਹਿੰਦੇ 10+2 ਉੱਥੇ ਵੀ 2 ਹੋ ਗਿਆ ਹੁਣ 10+3 ਹੁੰਦਾ ਸੀ ਉਦੋਂ ਯੂਨੀਵਰਸਿਟੀ ਜਾਣ ਤੋਂ ਪਹਿਲਾਂ 10+3 ਉਹਨੂੰ ਗਿਮਨਾਜ਼ੀਅਮ ਕਹਿੰਦੇ ਸੀ ਜਿਹਦੇ ਚੋਂ ਅਲਬਰਟ ਆਇਨਸਟਾਈਨ ਆਊਟ ਹੋ ਗਿਆ ਸੀ ਠੀਕ ਹੈ ਹਾਂ ਉਸ ਟੀਚਰ ਦਾ ਇੱਕ ਸਿੰਪਲ ਪੇਪਰ ਤੇ ਲਿਖਿਆ ਹੋਇਆ ਬਿਆਨ ਕਚਹਿਰੀ 'ਚ ਵੈਲਿਡ ਹੈ ਇਹ ਉਹਨਾਂ ਦੀ ਖਾਸੀਅਤ ਹੈ ਟੀਚਰ ਦੀ ਲਿਖੀ ਹੋਈ ਗੱਲ ਜੇ ਗਲਤ ਸਾਬਤ ਹੋ ਗਈ ਜਰਮਨ ਦੇ ਟੀਚਰ ਦੀ ਥੱਲੇ ਉਹਨੇ ਲਿਖਣਾ ਉਹਨੇ ਸਟੈਂਪ ਵੀ ਨਹੀਂ ਲਾਉਣੀ ਲਿਖਣਾ ਹੀ ਹੈ ਵੀ ਮੈਂ ਫਲਾਣੇ ਸਕੂਲ ਦਾ ਟੀਚਰ ਹਾਂ ਅੱਛਾ ਇੱਕ ਮੈਂ ਅੱਗੇ ਜਾ ਕੇ ਮੈਂ ਇਸ ਨੂੰ ਹੋਰ ਤਰ੍ਹਾਂ ਵੀ ਜੋੜਾਂਗਾ ਜਿਹੜੀ ਜਰਮਨ ਭਾਸ਼ਾ ਹੈ ਇਹਦੇ ਬਾਰੇ ਮੈਨੂੰ ਦੱਸਿਆ ਗਿਆ ਹੈ ਇੱਕ ਬਹੁਤ ਉੱਥੋਂ ਜਰਮਨ ਸਕਾਲਰ ਨੇ ਕਿ ਇਹਦਾ ਜਿਹੜਾ ਪ੍ਰੋਨਾਂਸੀਏਸ਼ਨ ਹੈ ਇਹ ਪੰਜਾਬੀ ਦੇ ਨੇੜੇ ਆ ਅੰਗਰੇਜ਼ੀ ਨਾਲੋਂ ਇਹ ਅੰਗਰੇਜ਼ੀ ਪੰਜਾਬੀ ਅੰਗਰੇਜ਼ੀ ਜਰਮਨ ਤਿੰਨ ਭਾਸ਼ਾਵਾਂ ਨੇ ਅਸੀਂ ਇਹਨਾਂ ਦਾ ਜਿਹੜਾ ਆਚਰਨ ਹੈ ਉਹਨਾਂ ਦੇ ਸ਼ਬਦਾਂ ਦਾ ਆਚਰਨ ਕਰੀਏ ਤਾਂ ਜਿਹੜੇ ਜਰਮਨ ਦੇ ਸ਼ਬਦ ਨੇ ਉਹਨਾਂ ਦਾ ਆਚਰਨ ਪੰਜਾਬੀ ਦੇ ਨੇੜੇ ਹੈ ਇੰਗਲਿਸ਼ ਨਾਲੋਂ
ਕਿ ਕੋਈ ਮੈਂ ਦੱਸਦਾ ਹੁਣ ਹਾਂਜੀ ਹੁਣ ਤੁਸੀਂ ਮੈਂ ਤੁਹਾਨੂੰ ਤੁਸੀਂ ਮੇਰੇ ਤੋਂ ਪਿਤਾ ਸਮਾਨ ਹੋ ਤੇ ਮੈਂ ਤੁਸੀਂ ਕਰਕੇ ਬੁਲਾਉਣਾ ਜੇ ਤੁਹਾਡੇ ਥਾਂ ਤੇ ਕੋਈ ਮੇਰਾ ਕੋਈ ਹੋਰ ਦੋਸਤ ਬੈਠਾ ਹੁੰਦਾ ਮੈਂ ਤੂੰ ਕਰਕੇ ਬੁਲਾਉਣਾ ਤੇ ਜਰਮਨ ਦੇ ਵਿੱਚ ਵੀ ਤੂੰ ਹੀ ਹੈ ਡੀ ਯੂ ਮੀਨਸ ਤੂੰ ਤੇ ਜੇ ਤੂੰ ਤੇ ਸੀ ਜਿਵੇਂ ਹੁਣ ਤੁਸੀਂ ਮੇਰੇ ਤੋਂ ਵੱਡੀ ਉਮਰ ਦੇ ਹੋ ਮੈਂ ਤੁਹਾਨੂੰ ਰਿਸਪੈਕਟੇਬਲ ਫਾਰਮ ਚ ਸੀ ਕਹਿਣਾ ਜਿਹਨੂੰ ਅਸੀਂ ਅੰਗਰੇਜ਼ੀ ਚ ਯੂ ਕਹਿੰਦੇ ਹਾਂ ਅੱਛਾ ਯੂ ਇਹ ਹੈਗਾ ਸੀ ਐਸ ਆਈ ਈ ਤੇ ਜਦੋਂ ਮੈਂ ਬਹੁ ਵਚਨ ਲੋਕਾਂ ਨੂੰ ਐਡਰੈਸ ਕਰਨਾ ਉਦੋਂ ਤੂੰ ਤੇ ਸੀ ਨੂੰ ਮਿਲਾ ਦਿਓ ਤੁਸੀਂ ਬਣ ਜਾਂਦਾ ਅੱਛਾ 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 ਤੁਸੀਂ ਪੰਜਾਬੀ ਚ ਆਪਾਂ ਤੁਸੀਂ ਕਹਿੰਦੇ ਨਾ ਬਹੁਤੇ ਲੋਕ ਹੋਣ ਤੁਸੀਂ ਮੈਂ ਸਮਝਦਾ ਤੁਸੀਂ ਉਦਾਹਰਨ ਦੇ ਕੇ ਬਰਾੜ ਸਾਹਿਬ ਇਹ 1970 ਦੀ ਗੱਲ ਹੈ ਇੱਕ ਪ੍ਰੋਫੈਸਰ ਕ੍ਰਿਸਟੋਫਰ ਸੀ ਗੁਰਮੁਖੀ ਸਿੱਖਣ ਆਇਆ ਸੀ ਉੱਥੇ ਬੈਕ ਹੋਮ ਪ੍ਰੋਫੈਸਰ ਸੀ ਇੱਥੇ ਉਹਦੀ ਪੋਸਟ ਰੀਡਰ ਦੀ ਸੀ ਪ੍ਰੋਫੈਸਰ ਤੋਂ ਛੋਟੀ ਹੁੰਦੀ ਹੈ ਤੇ ਜਿਹੜਾ ਹੈਗਾ ਲੈਕਚਰ ਤੋਂ ਵੱਡੀ ਹੁੰਦੀ ਹੈ ਤੇ ਉਹ ਕੰਮ ਕਰ ਰਿਹਾ ਸੀ ਇਸ ਤੇ ਕਿ ਜਿਹੜਾ ਜਿਹੜਾ ਹੈਗਾ ਨਾ ਜਰਮਨ ਉਚਾਰਨ ਇਹ ਪੰਜਾਬੀ ਦੇ ਜ਼ਿਆਦਾ ਨੇੜੇ ਅੰਗਰੇਜ਼ੀ ਨਾਲੋਂ ਮੈਂ ਗੱਲ ਖਤਮ ਕਰ ਦਵਾਂ ਤੇ ਉਹਨੂੰ ਮੈਨੂੰ ਪੜ੍ਹਾਉਣ ਦਾ ਮੌਕਾ ਮਿਲਿਆ ਠੀਕ ਹੈ ਤੇ ਪੜ੍ਹਾਉਣ ਦਾ ਮੌਕਾ ਇਸ ਤਰ੍ਹਾਂ ਦਾ ਜ਼ਰੂਰ ਮਿਲਿਆ ਕਿ ਮੈਂ ਉਹਨੂੰ ਪੜ੍ਹਾਉਣ ਜਾਂਦਾ ਸਾ ਕਿਉਂਕਿ ਪੰਜਾਬੀ ਉਹਨੂੰ ਉੱਨੀ ਨਹੀਂ ਸਮਝ ਜਿੰਨੀ ਮੈਨੂੰ ਆਉਂਦੀ ਸੀ ਪਰ ਜਦੋਂ ਮੈਂ ਉਹਨੂੰ ਪੜ੍ਹਾਉਣ ਜਾਣਾ ਉਹ ਬੜੇ ਅੱਛੇ ਪੈਸੇ ਵੀ ਮੈਨੂੰ ਦਿੰਦਾ ਸੀ ਆਪ ਵੀ ਪ੍ਰੋਫੈਸਰ ਸੀ ਮੈਂ ਵੀ ਲੈਕਚਰ ਸਾਂ ਪਰ ਮੈਨੂੰ ਬਾਅਦ ਚੇਂਜ ਲੱਗਣ ਲੱਗ ਗਿਆ ਵੀ ਮੈਂ ਇਹਨੂੰ ਨਹੀਂ ਪੜ੍ਹਾਉਂਦਾ ਮੈਨੂੰ ਪੜ੍ਹਾ ਰਿਹਾ ਯਾਨੀ ਇੰਨੀ ਉਹਦੀ ਪੰਜਾਬੀ ਸ਼ਬਦਾਂ ਬਾਰੇ ਪੰਜਾਬੀ ਅੱਖਰਾਂ ਬਾਰੇ ਇੰਨੀ ਉਹਦੀ ਡੂੰਘੀ ਸਮਝ ਸੀ ਕਿ ਮੈਂ ਹੈਰਾਨ ਸਾ ਉਸਦੀ ਨੌਲੇਜ ਚੋਂ ਔਰ ਉਹ ਇਹ ਸਿੱਧ ਉਹ ਇਸ ਪੀ ਐਚ ਡੀ ਕਰ ਰਿਹਾ ਸੀ ਵੀ ਜਿਹੜੀ ਜਰਮਨ ਆਚਾਰਨ ਹੈ ਉਹ ਪੰਜਾਬੀ ਦੇ ਜ਼ਿਆਦਾ ਨੇੜੇ ਹੈ ਉਹ ਜਿੰਨਾ ਉਹਨੇ ਕੰਮ ਕੀਤਾ ਜਦੋਂ ਅਸੀਂ ਉਸਦੇ ਸਾਰੇ ਕੰਮ ਨੂੰ ਦੇਖਿਆ ਉਹਦੇ 'ਤੇ ਉਹਨੂੰ ਰਿਵਾਈਜ਼ ਕੀਤਾ ਉਹਦੀ ਵੈਟਿੰਗ ਕੀਤੀ ਤਾਂ ਵਾਕਈ ਜਿਹੜੀ ਜਰਮਨ ਭਾਸ਼ਾ ਦਾ ਆਚਾਰਨ ਸੀ ਉਹ ਪੰਜਾਬੀ ਭਾਸ਼ਾ ਦੇ ਨੇੜੇ ਸੀਗਾ ਅਤੇ ਬਾਅਦ 'ਚ ਤਾਂ ਕੁਝ ਸਾਲਾਂ ਬਾਅਦ ਉਹ ਚਲਾ ਗਿਆ ਪਰ ਅਜੇ ਵੀ ਮੈਨੂੰ ਉਹਦੀ ਮਿਹਨਤ ਪੰਜਾਬੀ ਲੈਂਗੁਏਜ ਬਾਰੇ ਪੰਜਾਬੀ ਭਾਸ਼ਾ ਬਾਰੇ ਪੰਜਾਬੀ ਗ੍ਰਾਮਰ ਬਾਰੇ ਪਰ ਜੇ ਇੱਕ ਗੱਲ ਉਹਨੇ ਨਵੀਂ ਦੱਸੀ ਪਤਾ ਨਹੀਂ ਤੁਸੀਂ ਉੱਥੇ ਨੋਟ ਕੀਤੀ ਕਿ ਨਹੀਂ ਕੀਤੀ ਗੱਲ ਮੇਰੇ ਵੱਲ ਲੰਮੀ ਹੋਈ ਮੈਂ ਤੁਹਾਡੀ ਗੱਲ ਗੱਲ ਤੁਹਾਡੀ ਤੁਹਾਡੇ ਕੋਲ ਤੁਹਾਡੀ ਇੰਟਰਵਿਊ ਕਰ ਰਿਹਾ ਹੈ ਉਹਨੇ ਕਿਹਾ ਵੀ ਜਿਹੜਾ ਲਿਟਰੇਚਰ ਹੈ ਨਾ ਜਿਹਦੇ ਤੁਸੀਂ ਕਹਿੰਦੇ ਮੈਂ ਪੰਜਾਬੀ ਦੀ ਐਮ ਏ ਕੀਤੀ ਹੈ ਜਾਂ ਪੰਜਾਬੀ ਸਾਹਿਤ ਦੀ ਕੀਤੀ ਹੈ ਕਹਿੰਦੇ ਕੁਛ ਨਹੀਂ ਮੈਂ ਕਿਹਾ ਇਹ ਕੀ ਹੈ ਪ੍ਰੋਫੈਸਰ ਕ੍ਰਿਸਟੋਫਰ ਨੂੰ ਕਹਿੰਦੇ ਜਿਹੜੀ ਲਿੰਗੁਇਸਟਿਕਸ ਦੀ ਐਮ ਏ ਨਾ ਭਾਸ਼ਾ ਵਿਗਿਆਨ ਦੀ ਇਹ ਕਿਸੇ ਵੀ ਭਾਸ਼ਾ ਨੂੰ ਸਮਝਣ ਇਹ ਜ਼ਿਆਦਾ ਜ਼ਰੂਰੀ ਹੈ ਵੀ ਤੁਸੀਂ ਇਹਦੇ ਬਾਰੇ ਜਰਮਨ 'ਚ ਰਹਿੰਦੇ ਆ ਤੁਹਾਨੂੰ ਕੋਈ ਇਸ ਤਰ੍ਹਾਂ ਦਾ ਗਿਆਨ ਹੋਇਆ ਹੋਵੇ ਮੈਂ ਜਰਮਨ ਸਿੱਖੀ ਹੈ ਨਾ ਮੈਂ ਤੁਹਾਨੂੰ ਦੱਸਦਾ ਜੀ ਮੈਂ ਇੱਕ ਤਾਂ ਤੁਹਾਨੂੰ ਤੂੰ ਅਤੇ ਸੀ ਦੀ ਐਗਜ਼ਾਮਪਲ ਦਿੱਤੀ ਅੱਛਾ ਜੀ ਇੱਕ ਤੁਸੀਂ ਹੁਣ ਇਹ ਵੇਖੋ ਬਈ ਜਦੋਂ ਅਸੀਂ ਬੰਦਿਆਂ ਨੂੰ ਰਿਸਪੈਕਟਫੁਲੀ ਬੁਲਾਉਣਾ ਸੇਮ ਅਸੀਂ ਵੀ ਉਹਨੂੰ ਭਾਵੇਂ ਸਿੰਗੂਲਰ ਹੈ ਅਤੇ ਤੁਸੀਂ ਬਹੁਵਚਨ ਚ ਕਰਕੇ ਪੰਜਾਬੀ ਚ ਬਹੁਵਚਨ ਕਰਦੇ ਪੰਜਾਬੀ ਚ ਬਹੁਵਚਨ ਕਰਕੇ ਬੁਲਾਉਂ ਐਵੇਂ ਅੰਗਰੇਜ਼ੀ ਚ ਜਰਮਨ ਚ ਵੀ ਹੈ ਅੱਛਾ ਅੱਛਾ ਮੈਂ ਤੁਹਾਨੂੰ ਇਹ ਕਲਚ ਉਹੀ ਗੱਲ ਲਿੰਗੁਇਸਟਿਕਲੀ ਤੇ ਕਲਚਰਲੀ ਇਹ ਗੱਲ ਨੇੜੇ ਚਲੀ ਗਈ ਇਸ ਗੱਲ ਦੇ ਜਿਹੜੀ ਕ੍ਰਿਸਟੋਫਰ ਕਰ ਰਿਹਾ ਸੀ ਬਿਲਕੁਲ ਉਹੀ ਗੱਲ ਹੈ ਅਸੀਂ ਕਿਸੇ ਲੇਡੀ ਨੂੰ ਉੱਥੇ ਜਿਹਨੂੰ ਅਸੀਂ ਜਾਣਦੇ ਨਹੀਂ ਤੇ ਮੇਰੇ ਨਾਲੋਂ ਵੱਡੀ ਉਮਰ ਦੀ ਮਤਲਬ ਮੈਂ ਅੱਜ 60 ਸਾਲ ਦਾ ਉਹਦੀ ਗੱਲ ਮੈਂ ਜਵਾਨ ਹਾਂ ਫਰਜ਼ ਕੋਲ 20-25-30 ਸਾਲ ਦਾ 20-25 ਸਾਲ ਦਾ ਅਸੀਂ ਕਿਸੇ ਮੈਰਿਡ ਲੇਡੀ ਨੂੰ ਬੁਲਾਉਣਾ ਜਾਂ ਅਨਮੈਰਿਡ ਲੇਡੀ ਨੂੰ ਬੁਲਾਉਣਾ ਅਸੀਂ ਉਹਨੂੰ ਰਿਸਪੈਕਟੇਬਲ ਫਾਰਮ 'ਚ ਹੀ ਬੁਲਾਉਣਾ ਹੈ ਅਸੀਂ ਪੰਜਾਬੀ 'ਚ ਵੀ ਐਵੇਂ ਹੀ ਕਰਦੇ ਹਾਂ ਤੇ ਜਰਮਨ ਕਲਚਰ ਦੇ ਲੋਕ ਵੀ ਇੱਦਾਂ ਹੀ ਕਰਦੇ ਆ ਨਹੀਂ ਉਸਨੇ ਪੰਜਾਬੀ ਦੇ ਅਗਰ ਆਪਾਂ ਕਿਹਾ ਬੁੜਾ ਬੁੜੀ ਵੀ ਕਹਿ ਦਿੰਦੇ ਹਾਂ ਉਹ ਗੱਲ ਅਸੀਂ ਉਹ ਨਹੀਂ ਗੱਲ ਉਹ ਅਸੀਂ ਆਪਣਿਆਂ ਨੂੰ ਕਹਿੰਦੇ ਹਾਂ ਜਦੋਂ ਅਸੀਂ ਕਿਸੇ ਮੈਂ ਤੁਹਾਨੂੰ ਦੱਸਦਾ ਜੀ ਮੈਂ ਦਿੱਲੀ ਰਹਿੰਦਾ ਫਿਰ ਆਪਾਂ ਦਿੱਲੀ ਨਹੀਂ ਜਾਣਾ ਵਾਪਸ ਮੁੜ ਇੱਕੋ ਹੀ ਗੱਲ ਤੋਂ ਮੈਂ ਕਈ ਵਾਰੀ ਜਾਣ ਬੁੱਝ ਕੇ ਹਰਿਆਣੇ ਦੀ ਉੱਧਰ ਸਰਸੇ ਹਿਸਾਰਵਲੀ ਦੀ ਜਾਂਦਾ ਸੀ ਆਪਣੇ ਪਿੰਡ ਨੂੰ ਤੇ ਮੈਂ ਬਜ਼ੁਰਗਾਂ ਨਾਲ ਜਿਹੜੇ ਮੰਜੀ ਤੇ ਬੈਠ ਕੇ ਤੇ ਐਵੇਂ ਛੱਪੜੀ ਦੇ ਥੱਲੇ ਕੋਈ ਚਾਹ ਦੀ ਛੋਟੀ ਮੋਟੀ ਦੁਕਾਨ ਉੱਥੇ ਵੀ ਬੈਠ ਕੇ ਵੇਖਿਆ ਮੈਂ ਉਹਨਾਂ ਨੂੰ ਜਦੋਂ ਰਿਸਪੈਕਟੇਬਲ ਬਾਪੂ ਜੀ ਕੀ ਹਾਲ ਹੈ ਤੁਹਾਡਾ ਤੇਰਾ ਹਾਲ ਨਹੀਂ ਪੁੱਛਣਾ ਤੁਹਾਡਾ ਕੀ ਹਾਲ ਹੈ ਤੇ ਉਹ ਮੈਨੂੰ ਬੜਾ ਬੜੀ ਰਿਸਪੈਕਟ ਮੇਰੀ ਕਰਦੇ ਵੀ ਇਹਨੇ ਇਹਨੇ ਬੰਦੇ ਨੇ ਸਾਨੂੰ ਰਿਸਪੈਕਟਫੁਲੀ ਬੁਲਾਇਆ ਭਾਵੇਂ ਉਹ ਲਿੰਗੁਇਸਟਿਕਸ ਦੇ ਮਾਹਰ ਨਹੀਂ ਹੈ ਪਰ ਉਹਨਾਂ 'ਚ ਇੰਨੀ ਕੁ ਸਮਝ ਤਾਂ ਜ਼ਰੂਰ ਹੈ ਵੀ ਇਹ ਸਾਨੂੰ ਆਦਰ ਸਤਿਕਾਰ ਨਾਲ ਬੁਲਾ ਰਿਹਾ ਅਨਪੜ੍ਹ ਬੰਦਾ ਹੋਣ ਦੇ ਬਾਵਜੂਦ ਉਹਨਾਂ ਨੂੰ ਪਤਾ ਨਹੀਂ ਇੰਨੀ ਗੱਲ ਤਾਂ ਸਮਝਦੇ ਸੋ ਇਹ ਗੱਲਾਂ ਮੈਂ ਉਹਨਾਂ ਦੇ ਜਦੋਂ ਪੇਂਡੂ ਫਾਰਮ ਹਾਊਸ ਦੇ ਵੀ ਗਿਆ ਮੈਂ ਮੇਰਾ ਇੱਕ ਜਿਹੜਾ ਦੋਸਤ ਬਰਾਊਨ ਛਵਾਈ ਤੋਂ ਸੀਗਾ ਉਹਦੇ ਫਾਦਰ ਖੇਤੀ ਕਰਦੇ ਸੀ 6-7 ਹੈਕਟਰ ਉਹ ਹੈਕਟਰਾਂ 'ਚ ਗਿਣਤੀ ਕਰਦੇ ਜਿਹਨੂੰ ਆਪਾਂ 4 acre ਦਾ ਇੱਕ ਹੈਕਟਰ ਕਹਿੰਦੇ ਉਹ ਜਦੋਂ ਉੱਥੇ ਗੱਲ ਕਰਦੇ ਤੇ ਮੈਂ ਦੱਸਿਆ ਵੀ ਮੈਂ ਵੀ ਫਾਰਮਰ ਹਾਂ ਪੰਜਾਬ 'ਚੋਂ ਹੁਣ ਜਦੋਂ ਫਾਰਮਰ ਨੂੰ ਫਾਰਮਰ ਮਿਲਦਾ
डायरेक्ट दुध ले सकते हैं पहला कानूनी तौर ते वेचना इत्थे इन्होंने मना करता सी क्योंकि जिहड़ियां वड्डियां फार्म्स हैगियां उन्हां दा प्रॉफिट खत्म हुंदा सी जां उन्हां नूं घाटा पै जाएगा पर ए हुण फिर फार्मर्स ने जां कंज्यूमर ने ए कोर्ट तों यास ले लिया वी असीं डायरेक्ट फार्म। मैं इस गल नूं थोड़ा होर मजाकिया बरार साहब लवांगा, तुसीं पंजाब दे जट ते तुहाडा वाह पै गया जर्मन दे जट्टां नाल ਜਿਹੜੇ ਵਾਹੀ ਕਰਦੇ ਸੀ ਇੱਥੇ ਖੇਤੀ ਕਰਦੇ ਸਨ। ਇਹ ਖੇਤੀ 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 ਕਰਨ ਵਾਲਾ ਖੇਤੀ ਕਰਨ ਵਾਲੇ ਨੂੰ ਉਹਦੀ ਲਾਈਕ ਕਰਦਾ ਹੈ, ਉਹਦੀ ਬੈਕਗ੍ਰਾਉਂਡ ਦਾ ਪਿਛੋਕੜ ਇਹੋ ਜਿਹਾ ਹੁੰਦਾ ਹੈ, ਭਾਵੇਂ ਕੋਈ ਗੱਲਾਂ ਨਾ ਵੀ ਮਿਲਦੀਆਂ ਹੁਣ ਪਰ ਕੋਈ ਮਿਲ ਵੀ ਜਾਂਦੇ, ਜਿਵੇਂ ਪੰਜਾਬ ਦੇ ਕਈ ਲੋਕ ਗੀਤ ਆਇਰਲੈਂਡ ਦੇ ਲੋਕਾਂ ਨਾਲ ਮਿਲਦੇ ਨੇ, ਕਈ ਸੰਦ ਮਿਲਦੇ ਨੇ, ਹਲਾਂ ਹਲਾਂ ਪੰਜਾਲੀਆਂ ਦਾਤੀਆਂ ਰੰਬੇ, ਇਸ ਤਰ੍ਹਾਂ ਬਹੁਤ ਸਾਰੀਆਂ ਕਈ ਚੀਜ਼ਾਂ ਮਿਲ ਜਾਂਦੀਆਂ ਨੇ। ਸੋ ਗੱਲ ਚੱਲ ਰਹੀ ਸੀ ਪੰਜਾਬ ਦਾ ਜੱਟ ਜਰਮਨ ਜੱਟਾਂ ਦੇ ਨਾਲ, ਕੋਈ ਇਸ ਅਸੀਂ ਇੰਟਰਵਿਊ ਦੇ ਐਂਡ ਤੇ ਆ ਰਹੇ ਹਾਂ ਅੱਜ, ਅੱਜ ਅਸੀਂ ਜਰਮਨ ਤੱਕ ਹੀ ਰਵਾਂਗੇ, ਦਿੱਲੀ ਨਹੀਂ ਲਿਆਉਂਦੇ, ਤੁਹਾਡਾ ਜੋ ਮਿਸ਼ਨ ਸੀ ਅੱਜ ਅਸੀਂ ਉਹ 'ਤੇ ਵੀ ਬਹੁਤੀ ਗੱਲ ਨਹੀਂ ਕਰ ਸਕੇ, ਥੋੜ੍ਹੀ ਜਿਹੀ ਗੱਲ ਕਰਾਂਗੇ ਅੱਗੇ ਚੱਲ ਕੇ। ਕੋਈ ਹੋਰ ਉੱਥੋਂ ਦੀ ਯਾਦ ਜਿਹੜੀ ਤੁਸੀਂ ਝਾਂਜਰ ਟੀਵੀ ਦੇ ਦਰਸ਼ਕਾਂ ਨੂੰ ਦੱਸ ਕੇ ਉਹਨਾਂ ਦੀ ਜਾਣਕਾਰੀ ਵਿੱਚ ਵਾਧਾ ਕਰਨਾ ਚਾਹੋਗੇ? ਮੈਂ ਇਹੀ ਦੱਸਣਾ ਚਾਹੂੰਗਾ ਵੀ ਜੇ ਅਸੀਂ ਕਿਸੇ ਮੁਲਕ ਦੇ ਵਿੱਚ ਰਹਿੰਦੇ ਹਾਂ ਉਸ ਮੁਲਕ ਨੂੰ ਆਪਣਾ ਮੁਲਕ ਸਮਝ ਕੇ ਉੱਥੇ ਰਹੀਏ, ਉੱਥੇ ਗੰਦ ਨਾ ਖਿਲਾਰੀਏ, ਉੱਥੇ ਜਦੋਂ ਵੀ ਅਸੀਂ ਕਿਤੇ ਗਲੀ 'ਚ ਜਾਂਦੇ ਹਾਂ, ਬਾਹਰ ਜਾਂਦੇ, ਕੰਮ 'ਤੇ ਜਾਂਦੇ ਹਾਂ, ਤਾਂ ਅਸੀਂ ਗੁਲਾਬ ਦੇ ਫੁੱਲ ਵਾਂਗਰ ਖੇੜੇ ਹੋਈਏ, ਸੜੇ ਨਾ ਹੋਈਏ, ਸਾਡੇ ਕੋਲੋਂ ਖੁਸ਼ਬੂ ਆਵੇ, ਜੇ ਖੁਸ਼ਬੂ ਆਵੇ ਤਾਂ ਉਹ ਸਾਡੇ ਕੋਲ ਆਉਣਗੇ। ਅਸੀਂ ਆਪਣੇ ਜਿਹੜੇ ਮਾੜੇ ਸੰਸਕਾਰ ਹੈ ਉਹਨਾਂ ਨੂੰ ਛੱਡ ਦੇਈਏ, ਚੰਗੇ ਸੰਸਕਾਰ ਕਰਕੇ ਉਹਨਾਂ ਨੂੰ ਵਿਖਾਈਏ। ਅਤੇ ਮੇਰੀ ਜਰਮਨ ਦੇ ਵਿੱਚ ਕਾਮਯਾਬੀ ਦਾ ਕਾਰਨ ਵੀ ਇੱਕ ਹੀ ਸੀ, ਚਾਹੇ ਮੈਂ ਟੈਕਸੀ ਚਲਾਈ ਅਤੇ ਚਾਹੇ ਮੈਂ ਬੇਕਰੀ 'ਚ ਕੰਮ ਕੀਤਾ, ਚਾਹੇ ਮੈਂ ਰੈਸਟੋਰੈਂਟ 'ਚ ਕੰਮ ਕੀਤਾ, ਮੈਨੂੰ ਉਹਦੇ ਵਿੱਚ ਕੋਈ ਯੂਨੀਵਰਸਿਟੀ ਨਹੀਂ ਹੋਈ, ਮੈਂ ਫਿਰ ਵੀ ਯੂਨੀਵਰਸਿਟੀ ਵੀ ਗਿਆ। ਅਤੇ ਮੈਂ ਕੰਮ ਵੀ ਤਰੀਕੇ ਇਸ ਨਾਲ ਕੀਤਾ ਕਿ ਜਰਮਨ ਦੇ ਵਿੱਚ ਜਿਸ ਸ਼ਹਿਰ ਦੇ ਵਿੱਚ ਮੈਂ ਟੈਕਸੀ ਚਲਾਈ ਬ੍ਰਹਮਨ ਦੇ ਵਿੱਚ, ਜਿਸ ਕੰਪਨੀ 'ਚ ਮੈਂ ਕੰਮ ਕਰ ਰਿਹਾ ਉਹਦੇ ਟਾਪ ਦੇ 2-3 ਟੈਕਸੀ ਡਰਾਈਵਰਾਂ ਦੇ ਵਿੱਚੋਂ ਸੀ। ਜੇ ਮੈਂ ਇੱਥੇ ਵੀ ਟੈਕਸੀ ਚਲਾਈ ਹੈ, ਇੱਥੇ 2 ਕੰਪਨੀਆਂ ਟੈਕਸੀ ਚਲਾਈ ਹੈ 2000 ਅਤੇ 2001 'ਚ, ਹੁਣ ਮੈਂ ਟਰੱਕ ਵੀ ਚਲਾਉਣਾ, ਮੇਰੀ ਕੰਪਲੇਂਟ ਕੋਈ ਨਹੀਂ ਆਉਂਦੀ। ਮੈਂ ਕੰਮ ਨੂੰ ਆਪਣਾ ਕੰਮ ਸਮਝ ਕੇ ਕਰਦਾ, ਮਾਲਕ ਦਾ ਨੁਕਸਾਨ ਨਹੀਂ ਕਰਨਾ, ਆਪਣਾ ਫਾਇਦਾ ਤਾਂ ਹੋਊਗਾ ਜੇ ਮਾਲਕ ਦਾ ਨੁਕਸਾਨ ਨਹੀਂ ਹੋਏਗਾ। ਜੇ ਅਸੀਂ ਆਪਣੇ ਮੈਂ ਜਰਮਨ ਦੀ ਗੱਲ ਸੁਣਾਉਣਾ ਵੀ ਜੇ ਮੈਂ ਜਰਮਨ ਦੇ ਵਿੱਚ ਬੇਕਰੀ 'ਚ ਵੀ ਕੰਮ ਕੀਤਾ ਤਾਂ ਜਦੋਂ ਅਸੀਂ 3 ਬੰਦੇ ਇੱਥੇ ਕੰਮ ਕਰਦੇ ਤਾਂ ਸਾਨੂੰ ਪੁੱਛਦਾ ਤੁਸੀਂ ਅੱਧਾ ਘੰਟਾ ਹੋਰ ਕੰਮ ਕਰ ਸਕਦੇ ਸੀ, ਕਰ ਸਕਦੇ, ਸਾਨੂੰ ਤਾਂ ਪੈਸੇ ਮਿਲਣੇ। ਅਸੀਂ ਸਾਰੇ ਬੰਦੇ ਰਲ ਕੇ ਅੱਧਾ ਘੰਟਾ ਹੋਰ ਕੰਮ ਕਰਦੇ, ਉਹਨੇ ਇੱਕ ਬੰਦਾ ਜਿਹੜਾ ਉਹਨੂੰ ਤੰਗ ਕਰਦਾ ਸੀ, ਕਦੇ ਲੇਟ ਆਉਣਾ, ਕਦੇ ਸ਼ਰਾਬ ਪੀ ਕੇ ਆਉਂਦਾ, ਕਦੇ ਉਹ ਸਿਗਰਟਾਂ ਹੀ ਪੀ ਜਾਂਦਾ। ਹੁਣ ਬੇਕਰੀ ਦੇ ਵਿੱਚ ਉੱਥੇ ਸਿਗਰਟਾਂ ਪੀਣੀਆਂ ਅਲਾਊਡ ਨਹੀਂ ਹੈ, ਕਿਉਂਕਿ ਆਟੇ ਦੇ ਵਿੱਚ ਐਸ਼ ਮਿਲ ਗਈ, ਫਿਰ ਕਿਤੇ ਚੈਕਿੰਗ ਹੋ ਗਈ ਤਾਂ ਉਹਨੂੰ ਉਹਨੂੰ ਫਾਈਨ ਜ਼ਿਆਦਾ ਹੋਏਗਾ। ਉਹਨੂੰ ਉਹਨੇ ਫਟਾਫਟ ਫਾਇਰ ਕੀਤਾ, ਉਹਦੀ ਜਿਹੜੀ ਤਨਖਾਹ ਸੀ ਸਾਨੂੰ ਸਿਰਫ ਅੱਧਾ ਅੱਧਾ ਘੰਟਾ ਕੰਮ ਕਰਨ ਵਾਲੀ, ਉਹਨੇ ਸਾਰੀ ਸਾਨੂੰ ਵੰਡਤੀ। ਇਹ ਕਰੈਕਟਰ ਉਹਨਾਂ ਲੋਕਾਂ ਦਾ ਵੀ ਜੇ 10 ਬੰਦਿਆਂ ਦੇ ਥਾਂ 'ਤੇ 9 ਬੰਦੇ ਕੰਮ ਕਰ ਰਹੇ ਹੈ ਅਤੇ 10ਵੇਂ ਬੰਦੇ ਦੀ ਤਨਖਾਹ ਇਹਨਾਂ ਨੂੰ ਦਿਓ। ਅਤੇ ਬਰਾੜ ਸਾਹਿਬ ਤੁਸੀਂ 3 ਮੁਲਕਾਂ 'ਚ ਜ਼ਿਆਦਾ ਰਹੇ ਹੋ, ਬਚਪਨ ਚੜ੍ਹਦੀ ਜਵਾਨੀ ਪੰਜਾਬ 'ਚ ਬੀਤ ਗਈ ਜੀ, ਫਿਰ 14 ਸਾਲ ਜਰਮਨ ਜੀ, ਦਿੱਲੀ ਕਿੰਨਾ ਚਿਰ ਰਹੇ? ਦਿੱਲੀ 13.5 ਸਾਲ। ਹਾਂ, ਜਰਮਨ 'ਚ ਇੰਨਾ ਟਾਈਮ ਦਿੱਲੀ ਲੱਗ ਗਿਆ ਤੁਹਾਡਾ, ਅਤੇ ਬੜੀ ਦਿਲਚਸਪ ਲਾਈਫ ਤੁਹਾਡੀ, ਤੁਸੀਂ ਪਹਿਲੇ 21 ਫਿਰ 14 ਫਿਰ 14 ਅਤੇ 11-12 ਸਾਲ ਤੁਹਾਨੂੰ ਕੈਨੇਡਾ ਹੋ ਗਏ, ਇਹ ਹੁਣ ਤੁਸੀਂ 3 ਮੁਲਕਾਂ ਦਾ ਅਧਿਐਨ ਕੀਤਾ, ਇੱਕ ਤੁਹਾਡਾ ਆਪਣਾ ਦੇਸ਼ ਸੀ ਜਰਮਨ, ਫਿਰ ਕੈਨੇਡਾ ਆ ਗਏ, ਫਿਰ ਤੁਸੀਂ ਕਿਵੇਂ ਸੋਚਿਆ ਕਿ ਮੈਨੂੰ ਜਰਮਨ ਛੱਡ ਕੇ ਹੁਣ ਵਾਪਸ ਇੰਡੀਆ ਜਾਣਾ ਚਾਹੀਦਾ ਹੈ? ਇਹਦੇ ਤੁਹਾਡੀਆਂ ਕੀ ਭਾਵਨਾਵਾਂ ਸਨ ਜਿਹਨਾਂ ਨੂੰ ਤੁਸੀਂ? ਭਾਵਨਾਵਾਂ ਇੱਦਾਂ ਨਾ ਜੀ, ਮੈਂ ਆਪਣੀ ਸਟੱਡੀ ਨੂੰ ਅਨਲਿਮਿਟਡ ਸਮੇਂ ਵਾਸਤੇ ਪ੍ਰੋਲੋਂਗ ਨਹੀਂ ਕਰ ਸਕਦਾ ਸੀ, ਉਹ ਵੀ ਕਿਤੇ ਬੰਦ ਕਰਨੀ ਪੈਣੀ ਸੀ। ਦੂਸਰਾ, ਮੈਂ 80 ਦੇ ਵਿੱਚ ਵਿਆਹ ਕਰਵਾਇਆ, ਮੇਰੀ ਵਾਈਫ ਨੂੰ ਵੀ ਮੈਂ 1981 ਦੇ ਵਿੱਚ ਜਰਮਨ 6 ਮਹੀਨਿਆਂ ਬਾਅਦ ਜਰਮਨ ਲੈ ਗਿਆ ਸੀ। ਸਾਡੇ ਇੱਕ ਬੱਚਾ ਵੀ ਹੋਇਆ 83 ਦੇ ਵਿੱਚ ਜਰਮਨ ਵਿੱਚ, ਜਰਮਨ 'ਚ। ਹਾਂ, ਲੜਕਾ, ਲੜਕੇ ਦਾ ਜਨਮ ਜਰਮਨ ਦਾ ਹੈ। ਜਰਮਨ ਸਿਟੀਜ਼ਨ? ਨਹੀਂ, ਜਰਮਨ ਸਿਟੀ ਉਹ ਨਹੀਂ ਦਿੰਦੇ, ਉਹ ਨਹੀਂ ਦਿੰਦੇ, ਨਹੀਂ ਦਿੰਦੇ, ਬਰਥਨਾ ਨਹੀਂ ਦਿੰਦੇ ਉਹ, ਨਹੀਂ ਇੱਦਾਂ ਬਰਥਨਾ ਕੋਈ ਨਹੀਂ ਦਿੰਦੇ ਜੀ। ਉਹਨਾਂ ਦਾ ਪੇਰੈਂਟਸ ਦੇ ਵਿੱਚੋਂ ਇੱਕ ਹਿੱਸਾ, ਅੱਛਾ, ਇੱਕ ਜਰਮਨ ਹੋਵੇ ਤਾਂ ਉਹਨੂੰ ਨੈਸ਼ਨੈਲਿਟੀ ਜਰਮਨ ਮਿਲਦੀ ਹੈ, ਅਦਰਵਾਈਜ਼ ਨਹੀਂ, ਚਾਹੇ ਬਾਪ ਹੋਵੇ ਚਾਹੇ ਮਾਂ ਹੋਵੇ, ਜੇ ਬੱਚੇ ਦੀ ਮਾਂ ਜਰਮਨ ਹੈ। ਕੈਨੇਡਾ ਨਾਲੋਂ ਉਹਨਾਂ ਦਾ ਇਹ ਕਾਨੂੰਨ ਵੱਖਰਾ ਵੱਖਰਾ ਹੈ, ਠੀਕ ਹੈ। ਸੋ
ਅਸੀਂ ਜਦੋਂ ਲੜਕਾ ਮੇਰਾ ਫਿਰ 3 ਸਾਲ ਦਾ ਹੋ ਗਿਆ ਉੱਥੇ ਇੰਡੀਆ ਦੇ ਵਿੱਚ ਸਕੂਲਾਂ 'ਚ ਪਾਉਣਾ ਹੁੰਦਾ ਕਈ ਕੁਛ ਹੁੰਦਾ ਜੀ ਜੇ ਆਪਾਂ ਲੇਟ ਹੋ ਜਾਈਏ। ਦੂਸਰੀ ਇਹ ਗੱਲ ਸੀ ਵੀ ਮੈਨੂੰ ਕਿਸੇ ਬੰਦੇ ਜਰਮਨ ਨੇ ਮੇਰੇ ਮਿੱਤਰ ਨੇ ਐਡਵਾਈਸ ਕੀਤਾ ਕਿ ਜੇ ਤੂੰ ਜਾ ਕੇ ਆਪਣਾ ਬਿਜ਼ਨਸ ਸਟਾਰਟ ਕਰਨਾ ਚਾਹੁੰਦਾ ਇੰਡੀਆ ਵਿੱਚ, ਇੰਡੀਆ 'ਚ ਤਾਂ ਏਜ ਲਿਮਿਟ ਹੁੰਦੀ ਹੈ ਬਿਜ਼ਨਸ ਸਟਾਰਟ ਕਰਨ ਵਾਸਤੇ, ਹੌਸਲੇ ਦੀ ਲੋੜ ਹੁੰਦੀ ਹੈ ਅਤੇ ਸਰੀਰਕ ਤਾਕਤ ਦੀ ਲੋੜ ਹੁੰਦੀ ਹੈ। ਠੀਕ ਹੈ। ਅਤੇ ਉਹ ਕਹਿੰਦਾ ਵੀ ਤੇਰੇ ਵਾਸਤੇ ਹੁਣ ਬੈਸਟ ਸਮਾਂ ਹੈ, ਤੂੰ 35-36 ਸਾਲ ਦਾ ਹੋ ਗਿਆ, ਹੁਣ ਚਲਾ ਜਾ, ਇਦੋਂ ਬਾਅਦ ਤੇਰੇ ਕੋਲ ਕੰਮ ਨਹੀਂ ਸਟਾਰਟ ਹੋਏਗਾ। ਇਹ ਜਰਮਨ ਸੀ ਜਿਹਨੇ? ਹਾਂ ਜਰਮਨ ਸੀ ਉਹ। ਕਹਿੰਦਾ ਕਿਉਂਕਿ ਅਸੀਂ ਗੱਲਾਂ ਤਾਂ ਆਪਸ ਵਿੱਚ ਦੀ ਕਰੀਦੇ ਹਾਂ ਅਤੇ ਉਹ ਮੇਰੇ ਮਿੱਤਰ ਨੇ ਮੈਨੂੰ ਇਹ ਐਡਵਾਈਸ ਕੀਤਾ ਵੀ ਜੇ ਜਿਹੜਾ ਵੀ ਬੰਦਾ ਆਪਣਾ ਬਿਜ਼ਨਸ ਸਟਾਰਟ ਕਰਨਾ ਚਾਹੁੰਦਾ, ਬਿਜ਼ਨਸ ਵਾਸਤੇ ਪਰੇਸ਼ਾਨੀਆਂ ਨੂੰ ਝੇਲਣਾ ਤੇ ਉਹਨਾਂ ਪਰੇਸ਼ਾਨੀਆਂ ਦੇ ਚੁਣੌਤੀ ਨੂੰ ਮੰਜ਼ੂਰ ਕਰਨਾ ਦਾ ਮੁਕਾਬਲਾ ਕਰਨਾ, ਮੁਕਾਬਲਾ ਕਰਨ ਵਾਸਤੇ ਤੈਨੂੰ ਹੌਸਲੇ ਦੀ ਲੋੜ ਹੈ, ਫਿਜ਼ੀਕਲ ਤਾਕਤ ਦੀ ਲੋੜ ਹੈ। ਤੇ ਉਹ ਹੁਣੇ ਆ 40 ਸਾਲ ਤੋਂ ਬਾਅਦ ਕੋਈ ਬੰਦਾ ਬਿਜ਼ਨਸ ਕਰਨ ਚ ਕਾਮਯਾਬ ਹੋ ਜਾਵੇ ਵੱਖਰੀ ਗੱਲ ਹੈ, ਪਰ ਮੁਸ਼ਕਲ ਹੈ। ਸੋ ਉਹ ਹੀ ਮੈਂ ਕੀਤਾ। ਫਿਰ ਮੈਂ ਕਿਸੇ ਫੈਸਲਾ ਲਿਆ ਵੀ ਹੁਣ ਜਰਮਨ ਛੱਡ ਕੇ ਵਾਪਸ ਚਲੀਏ ਜੀ। ਠੀਕ ਹੈ ਜੀ। ਫਿਰ ਮੈਂ 2 ਅਕਤੂਬਰ 1986 ਨੂੰ ਜਰਮਨ ਛੱਡ ਕੇ ਇੰਡੀਆ ਲੈਂਡ ਕਰ ਗਿਆ ਸੀ। ਮਨ ਮੇਰਾ ਪਹਿਲਾਂ ਬਣਾਇਆ ਸੀ ਕਿਉਂਕਿ ਮੈਂ 83 ਜੀ ਤੁਹਾਨੂੰ ਪਹਿਲਾਂ ਜ਼ਿਕਰ ਕਰ ਚੁੱਕਿਆ ਵੀ ਮੈਂ ਬਾਈ ਰੋਡ ਸਫ਼ਰ ਕੀਤਾ। ਨਹੀਂ, ਆਪਣੇ ਗੁਰਚਰਨ ਸਿੰਘ ਜੀ ਜਿਹੜੀ ਮੈਂ ਕਿਤਾਬ ਲਿਖੀ ਸੀ ਤਰਤ ਪਰਾਈ ਆਪਣੇ ਲੋਕ, ਉਹਦੇ 'ਚ ਮੈਂ ਤੁਹਾਡੀ ਇੰਟਰਵਿਊ ਕਰਕੇ ਤੁਹਾਡੇ ਜੀਵਨ ਦਾ ਇੱਕ ਰੇਖਾ ਚਿੱਤਰ ਲਿਖਿਆ ਸੀ। ਉਹਦੇ ਜੋ ਗੱਲਾਂ ਆਪਣੀਆਂ ਸਾਂਝੀਆਂ ਹੋਈਆਂ ਨੇ, ਕਾਫ਼ੀ ਗੱਲਾਂ ਉਹਦੇ ਵਿੱਚ ਵੀ ਮੈਂ ਲਿਖੀਆਂ ਨੇ ਔਰ ਲੋਕਾਂ ਨੇ ਉਹ ਪੜ੍ਹੀਆਂ ਵੀ ਨੇ, ਉਹਨਾਂ ਨੂੰ ਕਈਆਂ ਨੇ ਪਸੰਦ ਵੀ ਕੀਤਾ ਹੈ। ਕਿਉਂਕਿ ਇਹ ਤੁਹਾਡਾ ਜਿਹੜਾ ਕਰੈਕਟਰ ਸੀ ਬਿਲਕੁਲ ਇਸ ਤਰ੍ਹਾਂ ਸੀ ਕਿ ਜਰਮਨ ਚਲੇ ਜਾਣਾ, ਫਿਰ ਜਰਮਨ 'ਚੋਂ ਇੰਡੀਆ ਆ ਕੇ 14 ਸਾਲ ਰਹਿਣਾ, ਇੰਡੀਆ ਆ ਕੇ ਉਸ ਵਾਤਾਵਰਨ ਵਿੱਚ ਕੋਈ ਕੰਮ ਸ਼ੁਰੂ ਕਰਕੇ ਉਹਦੇ 'ਚ ਤਰੱਕੀ ਕਰਨਾ ਜਾਂ ਉਹਦੇ 'ਚ ਰੁਕਾਵਟਾਂ ਆਉਣੀਆਂ, ਫਿਰ ਉਹਨੂੰ ਛੱਡ ਕੇ ਇੰਡੀਆ ਆਉਣਾ, ਸੋਰੀ ਕਨੇਡਾ ਆਉਣਾ ਤੁਸੀਂ ਇੰਡੀਆ ਨੂੰ, ਫਿਰ ਇੰਡੀਆ ਦੀ ਇੰਡੀਆ ਨੂੰ ਤੁਸੀਂ ਜੇ ਫਰਜ਼ ਦਿਓ ਅੱਜ ਤੁਹਾਨੂੰ ਇਹ ਸਵਾਲ ਕੀਤਾ ਜਾਵੇ, ਇਹ ਇੰਟਰਵਿਊ ਖਤਮ ਹੋਣ ਦੇ ਨੇੜੇ ਆ ਰਹੀ ਹੈ ਕਿ ਇਹਨਾਂ 3 ਮੁਲਕਾਂ ਵਿੱਚੋਂ ਤੁਹਾਨੂੰ ਕਿਹੜਾ ਜ਼ਿਆਦਾ ਯਾਦ ਆਉਂਦਾ ਹੈ, ਤਾਂ ਕੀ ਜਵਾਬ ਤੁਸੀਂ ਕਿਸ ਕਿਉਂ ਔਰ ਕੀ ਜਵਾਬ ਦੇਣਾ ਚਾਹੋਗੇ? ਮੈਂ ਜਵਾਬ ਇਹ ਦੇਣਾ ਚਾਹੂੰਗਾ ਜੀ ਵੀ ਕੈਨੇਡਾ ਦੇ ਵਿੱਚ ਜਿਹੜੀਆਂ ਲੇਬਰ ਆਪਣੇ ਮਿਨੀਮਮ ਵੇਜਸ ਅੱਜ $10 ਹੋਈਆਂ, ਇਹ ਮੈਂ 1986 ਦੇ ਵਿੱਚ $10 ਘੰਟੇ ਦੇ ਕਮਾਉਂਦਾ ਸੀ। ਕਿੱਥੇ? ਜਰਮਨ 'ਚ $10 ਘੰਟੇ ਦੇ ਲੇਬਰ। ਜਦੋਂ ਇੱਥੇ ਤਾਂ ਬਹੁਤ, ਇੱਥੇ $4 ਹੁਣ ਵੀ ਹੋ ਸਕਦਾ ਹੈ ਕੈਨੇਡਾ 'ਚ, 4 ਹੁਣ 3 ਹੁਣ ਮੈਨੂੰ ਨਹੀਂ ਪਤਾ। ਨਹੀਂ, ਕਿਉਂਕਿ 82-83 'ਚ $3.5 ਸੀ। ਮੁਕਾਬਲਾ ਕੀਤਾ ਤਾਂ ਮੈਂ ਉੱਥੇ 14 ਸਾਲ ਪਹਿਲਾਂ ਇੱਥੋਂ 2001 ਦੇ ਨਾਲੋਂ 14 ਸਾਲ ਪਹਿਲਾਂ ਜ਼ਿਆਦਾ ਪੈਸੇ ਕਮਾ ਰਹੇ। ਜਦੋਂ ਮੈਂ ਪੈਸੇ 8 ਘੰਟਿਆਂ 'ਚ ਇੰਨੇ ਕਮਾ ਲੈਣੇ ਜਿੰਨੇ ਅਸੀਂ 12 ਘੰਟਿਆਂ 'ਚ, ਤਾਂ ਤੁਹਾਡੀ ਜ਼ਿੰਦਗੀ ਸੌਖੀ ਹੋਏਗੀ। ਅੱਜ ਵੀ ਜੇ ਮੈਂ ਸਿਲੈਕਸ਼ਨ ਕਰਨੀ ਹੋਵੇ ਤੇ ਮੈਂ ਜਰਮਨ ਸਿਲੈਕਟ ਕਰਾਂਗਾ। ਬਰਾੜ ਸਾਹਿਬ, ਜਿਹੜੀ ਗੱਲ ਤੁਸੀਂ ਕਹੀ ਹੈ, ਮੇਰੇ ਬਹੁਤ ਸਾਰੇ ਦੋਸਤ ਨੇ, ਉਹਨਾਂ 'ਚ ਕਮਲ ਸਿੰਘ ਨੇ, ਉਹਨਾਂ ਦਾ ਇੱਥੇ ਲਿਮੋਜ਼ੀਨ ਦਾ ਬਿਜ਼ਨਸ ਹੈ, ਉਹ ਵੀ ਬਹੁਤ ਸਾਰੇ ਜਰਮਨ ਰਹੇ ਨੇ। ਹੋਰ ਵੀ ਕਈ ਲੋਕ ਨੇ ਜਿਹੜੇ ਜਰਮਨ 'ਚੋਂ ਇੱਥੇ ਆਏ, ਕਈ ਇੱਥੇ ਆਏ ਜਰਮਨ 'ਚੋਂ ਕੈਨੇਡਾ, ਪੈਸੇ ਲੈ ਕੇ ਆਏ ਵੀ ਇੱਥੇ ਸਾਨੂੰ ਇਮੀਗ੍ਰੇਸ਼ਨ ਮਿਲ ਗਈ, ਕਈਆਂ ਨੂੰ ਇਮੀਗ੍ਰੇਸ਼ਨ ਮਿਲ ਗਈ ਫਿਰ ਵੀ ਵਾਪਸ ਚਲੇ ਗਏ, ਕਈ ਵਿੱਚੇ ਛੱਡ ਛੁੱਟ ਕੇ ਉਹ ਕਹਿੰਦੇ ਜਰਮਨ ਚੰਗਾ, ਹੁਣ ਵੀ ਫਿਰ ਕਈ ਵਾਪਸ ਆ ਗਏ ਇੱਥੇ, ਅਲਟੀਮੇਟਲੀ ਉੱਥੇ ਸੈਟਲ ਹੋ ਗਏ, ਜਾਂ ਅੰਗਰੇਜ਼ੀ ਕਰਕੇ ਵੀ ਉੱਥੇ ਜਰਮਨ ਲੈਂਗੁਏਜ ਦੀ ਹੋ ਸਕਦਾ ਕੋਈ ਪ੍ਰੋਬਲਮ ਹੋਵੇ, ਉਹ ਅਜੇ ਵੀ ਯਾਦ, ਜਿਵੇਂ ਤੁਸੀਂ ਯਾਦ ਕਰਦੇ ਨੇ ਜਰਮਨ ਨੂੰ, ਉਹ ਅਜੇ ਵੀ ਜਰਮਨ ਨੂੰ ਯਾਦ ਕਰਦੇ ਨੇ, ਮਿਸ ਕਰਦੇ ਨੇ। ਉਹ ਕਹਿੰਦੇ ਜਰਮਨ 'ਚ ਇੱਕ ਕਲਚਰ ਹੈ, ਕੈਨੇਡਾ 'ਚ ਜੇ ਕੋਈ ਇੱਕ ਕਲਚਰ ਨਹੀਂ ਹੈ, ਮਲਟੀ ਕਲਚਰ ਹੈ, ਤੇ ਦੇ ਮਿਸ ਜਰਮਨ। ਮੈਂ ਤੁਹਾਨੂੰ ਨਾ ਇੱਕ ਹੁੰਦੀ ਹੈ ਜੀ ਸਾਡੀ, ਇੱਕ ਤਾਂ ਸਾਨੂੰ ਹੈਗੀਆਂ ਸਹੂਲਤਾਂ, ਇੱਕ ਹੈ ਵੀ ਸਹੂਲਤਾਂ ਦੇ ਨਾਲ, ਮੈਂ ਸਵਾਲ ਕਰਨਾ ਸੀ, ਇੱਥੇ ਪੈਸੇ ਤਾਂ ਘੱਟ ਮਿਲਦੇ ਸੀ, ਉੱਥੇ ਜ਼ਿਆਦਾ ਮਿਲਦੇ ਸੀ ਕਿ ਸਹੂਲਤਾਂ ਉੱਥੇ ਜ਼ਿਆਦਾ ਸੀ ਕਿ ਕੈਨੇਡਾ 'ਚ ਜ਼ਿਆਦਾ? ਉੱਥੇ ਜ਼ਿਆਦਾ ਪੈਸੇ ਵੀ ਜ਼ਿਆਦਾ, ਸਹੂਲਤਾਂ ਵੀ ਜ਼ਿਆਦਾ। ਮੈਂ ਦੱਸਦਾ ਤੁਹਾਨੂੰ ਕਿਸ ਤਰ੍ਹਾਂ। ਪਹਿਲੀ ਗੱਲ ਤਾਂ ਡੈਂਸਿਟੀ ਆਫ ਪਾਪੂਲੇਸ਼ਨ ਉੱਥੇ ਬਹੁਤ ਜ਼ਿਆਦਾ ਹੈ। ਅੱਛਾ। ਇੱਕ ਆਮ ਬੰਦੇ ਨੂੰ ਜੇ ਆਪਾਂ ਬ੍ਰਹਿਮੰਡ ਦੀ ਗੱਲ ਕਰੀਏ, ਇੱਥੇ ਕਾਰ ਤੋਂ ਬਗੈਰ ਤੁਸੀਂ ਮੂਵ ਨਹੀਂ ਕਰ ਸਕਦੇ, ਤੇ ਜੇ ਕਰਦੇ ਆ ਤੇ ਘੰਟਿਆਂ ਵੱਧੀ ਬੱਸ ਕਦੇ ਇੱਥੋਂ, ਜੇ ਜੇ ਫਰਜ਼ ਕਰੋ ਸੀ ਆਪਾਂ ਹਾਈਵੇ 10 ਤੇ ਬਵੇੜ ਤੋਂ ਮਾਲਟਨ ਜਾਣਾ ਵਕਤ ਬਹੁਤ ਲੱਗਦਾ, ਤੇ 2-3 ਘੰਟੇ ਰਸਤੇ ਤੁਰੇ ਫਿਰਾਂਗੇ। ਯੂਰੋਪੀਅਨ ਕੰਟਰੀ ਉਹ ਸੰਘਣੇ ਵਸੇ ਹੋਏ ਆ, ਛੋਟੇ ਮੁਲਕ ਨੇ, ਕਿਉਂਕਿ ਉਹਨਾਂ ਕੋਲ ਧਰਤੀ ਨਹੀਂ ਹੈ, ਉਹਨਾਂ ਨੇ ਵਸਾਈ ਇਸ ਤਰੀਕੇ ਨਾਲ ਹੈ ਕਿ ਸੰਘਣੀ ਪਾਪੂਲੇਸ਼ਨ ਹੋ, ਤੇ ਸੰਘਣੀ ਪਾਪੂਲੇਸ਼ਨ ਹੋਣ ਦੇ ਨਾਲ ਉਹਨਾਂ ਨੂੰ ਜਿਹੜੀ
ਪਬਲਿਕ ਸਰਵਿਸਿਜ਼ ਹੈਗੀਆਂ ਜਿਵੇਂ ਟਰਾਮ ਹੈ, ਟਰਾਮ ਕਹਿੰਦੇ ਸਟਰੀਟ ਕਾਰ ਨੂੰ, ਜਾਂ ਇੱਥੇ ਜਿਹੜੀ ਆਪਣਾ ਗਲੀਆਂ ਦੇ ਵਿੱਚ ਉੱਪਰ ਚੱਲਣ ਵਾਲੀ ਟ੍ਰੇਨ ਹੈ। ਅੰਡਰਗਰਾਊਂਡ ਤਾਂ ਮੇਰੇ ਖਿਆਲ ਬਰਲਿਨ ਦੇ ਵਿੱਚ ਸੀਗੀ ਤੇ ਜਾਂ ਹੈਮਬੁਰਗ ਚ ਹੋਣੀ ਹੈ, ਮੈਨੂੰ ਹੁਣ ਜਾਂ ਹੈਮਬੁਰਗ ਦਾ ਯਾਦ ਨਹੀਂ, ਪਰ ਬਰਲਿਨ ਚ ਤਾਂ ਅੰਡਰਗਰਾਊਂਡ ਹੈਗੀ ਹੈ। ਇਹ ਉਹਨਾਂ ਨੂੰ ਮੁਹੱਈਆ ਕਰਾਉਣੀ ਸੌਖੀ ਹੈ। ਅੱਛਾ, ਹਾਂਜੀ। ਇੱਥੇ ਜਿਹੜੀ ਹੈਗੀ ਹੈ ਪਾਪੂਲੇਸ਼ਨ ਬਹੁਤ ਖਿੰਡੀ ਖਿੰਡੀ ਹੈ, ਤੇ ਇੱਥੇ ਤਾਂ ਆਪਣੀ ਅਗੋ ਟ੍ਰੇਨ ਰਾਤ ਨੂੰ ਬੰਦ ਕਰ ਦਿੰਦੇ, ਉੱਥੇ ਇਹ ਕੰਮ ਨਹੀਂ ਹੈਗਾ 24 ਆਵਰ। ਹਾਂ, ਤੁਹਾਨੂੰ ਕਾਰ ਰੱਖਣ ਦੀ ਜ਼ਰੂਰਤ ਨਹੀਂ ਜੇ ਤੁਸੀਂ ਸਪੋਜ਼ ਦਿਹਾੜੀ 'ਚ 10-15 ਮਿੰਟ ਟਾਈਮ ਜ਼ਿਆਦਾ ਕਰ, ਉਹਨੇ ਜੋ ਕਿਸੇ ਕੋਨੇ ਜਾਣਾ ਹੋਵੇ ਤੁਹਾਨੂੰ ਸਰਵਿਸਿਜ਼ ਮੁਹੱਈਆ ਕਰਾਉਂਦੀ ਹੈ ਸਰਕਾਰ। ਉਹ ਇਹਨਾਂ ਸਰਵਿਸ ਦੇ ਵਿੱਚ ਇਹ ਨਹੀਂ ਦੇਖਿਆ ਜਾਂਦਾ ਹੁੰਦਾ ਕਿ ਸਰਕਾਰ ਨੂੰ ਪ੍ਰਾਪਤ ਹੋ ਰਿਹਾ ਜਾਂ ਘਾਟਾ ਹੋ ਰਿਹਾ, ਇਹਨਾਂ ਸਰਵਿਸਿਸ ਦੇ ਬਿਹਾਫ ਤੇ ਹੀ ਉਹਨਾਂ ਪਬਲਿਕ ਦਾ ਚੰਗਾ ਵਧੀਆ ਜਿਹੜਾ ਜ਼ਿੰਦਗੀ ਦਾ ਜੀਵਨ ਦਾ ਤਰੀਕਾ ਉਹ ਮੇਨਟੇਨ ਕਰਨਾ ਹੁੰਦਾ। ਸਰਵਿਸਿਸ ਦੇ ਵਿੱਚ ਇਹ ਨਹੀਂ ਕੈਲਕੂਲੇਟ ਕੀਤਾ ਜਾਂਦਾ ਵੀ ਇੱਥੇ ਸਾਨੂੰ ਘਾਟਾ ਪੈ ਰਿਹਾ ਹੁਣ ਬੱਸ ਬੰਦ ਕਰ ਦਿਓ। ਜਰਮਨ ਦੇ ਵਿੱਚ ਲੋਕ ਇੱਦਾਂ ਨਹੀਂ ਕਰਦੇ। ਦੂਜੀ ਗੱਲ ਇਹ ਸੀ ਬਈ ਜਿਹੜੀ ਜਰਮਨ ਦੇ ਵਿੱਚ ਜਦੋਂ ਪੈਸੇ ਜ਼ਿਆਦਾ ਮਿਲ ਰਹੇ ਆ ਤਾਂ ਸਾਡੇ ਕੋਲ ਸਮਾਂ ਫਾਲਤੂ ਜ਼ਿਆਦਾ, ਜਦੋਂ ਸਮਾਂ ਮੇਰੇ ਕੋਲ ਜ਼ਿਆਦਾ ਹੈ ਤਾਂ ਮੈਂ ਤੁਹਾਡੇ ਨਾਲ ਜਾਂ ਆਪਣੇ ਕਿਸੇ ਹੋਰ ਮਿੱਤਰ ਦੋਸਤ ਨਾਲ ਬੈਠ ਕੇ ਗੱਲਾਂ ਕਰਾਂਗਾ। ਗੁਰਚਰਨ ਸਿੰਘ ਬਰਾੜ ਜਿਉਣ ਵਾਲਾ ਕੋਲੋਂ, ਔਰ ਇਹਨਾਂ ਦੀਆਂ ਗੱਲਾਂ ਸੁਣ ਕੇ ਮੈਂ ਵੀ, ਮੇਰਾ ਵੀ ਜੀ ਕਰਦਾ ਵੀ ਜਰਮਨੀ ਜਾ ਕੇ ਵੱਸ ਜਾਈਏ। ਤੇ ਮੈਨੂੰ ਲੱਗਦਾ ਵੀ ਜਿਹੜੇ ਸਾਡੇ ਦਰਸ਼ਕ ਇਹ ਟੀਵੀ ਪ੍ਰੋਗਰਾਮ ਵੇਖ ਰਹੇ ਨੇ ਜਾਂ ਵੇਖਦੇ ਰਹਿਣਗੇ, ਉਹਨਾਂ ਨੂੰ ਤੁਸੀਂ ਇਹ ਕਹੋਗੇ ਵੀ ਜਰਮਨ ਚੰਗਾ ਹੈ ਤੇ ਉੱਥੇ ਚੱਲੀਏ। ਤੇ ਖੈਰ, ਜਰਮਨ ਅੱਛਾ ਦੇਸ਼ ਹੈ। ਹੋ ਸਕਦਾ ਜੇ ਅਸੀਂ ਜਰਮਨ ਬਾਰੇ ਗੱਲਾਂ ਨਾ ਕਰਦੇ ਤਾਂ ਬਹੁਤ ਸਾਰੀਆਂ ਗੱਲਾਂ ਜਿਨ੍ਹਾਂ ਦਾ ਮੈਨੂੰ ਵੀ ਪਹਿਲਾਂ ਨਹੀਂ ਸੀ ਪਤਾ, ਹੋ ਸਕਦਾ ਤੁਹਾਨੂੰ ਵੀ ਨਾ ਪਤਾ ਹੋਵੇ, ਉਹਨਾਂ ਨਾਲ ਸਾਡੀ ਸਾਂਝ ਜਰਮਨ ਨਾਲ ਬਰਾੜ ਸਾਹਿਬ ਨੇ ਅੱਜ ਪਾਈ ਹੈ। ਅਸੀਂ ਉਸ ਮੁਲਕ ਦੀ ਕਦਰ ਕੀਮਤ ਕਰਦੇ ਹੋਏ ਇਹਨਾਂ ਨਾਲ ਆਪਣੀ ਅਗਲੀ ਇੰਟਰਵਿਊ ਜਾਰੀ ਰੱਖਾਂਗੇ, ਇੱਕ ਨਹੀਂ ਜ਼ਿਆਦਾ ਇੰਟਰਵਿਊ ਜਾਰੀ ਰੱਖਾਂਗੇ। ਇਹ ਜਰਮਨ ਛੱਡ ਕੇ 14 ਸਾਲ ਲਈ ਇੰਡੀਆ ਆ ਜਾਂਦੇ ਨੇ, ਇੰਡੀਆ ਆ ਕੇ ਕਈ ਸ਼ਹਿਰਾਂ ਵਿੱਚ ਉੱਥੇ ਸਟੱਡੀ ਕਰਦੇ ਵੀ ਕੀ ਬਿਜ਼ਨਸ ਕੀਤਾ ਜਾਵੇ, ਅਲਟੀਮੇਟ ਦਿੱਲੀ ਨੂੰ ਚੁਣਦੇ ਹਨ। ਅਤੇ ਦਿੱਲੀ 'ਚ ਵੀ ਕਈ ਸਾਲ ਰਹਿ ਕੇ ਇਹਨਾਂ ਨੂੰ ਦਿੱਲੀ ਛੱਡਣ ਲਈ ਕਿਉਂ ਮਜਬੂਰ ਹੋਣਾ ਪਿਆ, ਇਹਨਾਂ ਗੱਲਾਂ ਦਾ ਥੋੜ੍ਹਾ ਜਿਹਾ ਵੇਰਵਾ ਤੁਸੀਂ ਹੁਣ ਦੇ ਦਿਓ, ਫਿਰ ਅਸੀਂ ਅੱਜ ਦੀ ਇੰਟਰਵਿਊ ਦਾ ਇੱਥੇ ਹੀ ਸਮਾਪਤ ਕਰਾਂਗੇ। ਅਤੇ ਅਗਲੀ ਇੰਟਰਵਿਊ 'ਚ ਫਿਰ ਜਿਹੜੀਆਂ ਤੁਹਾਡੀਆਂ ਕਰਮ ਦੀ ਫਿਲਾਸਫੀ ਹੈ ਅਤੇ ਉਸ ਬਾਰੇ ਖੁੱਲ੍ਹ ਕੇ ਗੱਲਾਂ ਫਿਰ ਕਰਾਂਗੇ। ਕੁਛ ਗੱਲਾਂ ਬਰੀਫ 'ਚ ਤੁਸੀਂ ਦੱਸਣਾ ਚਾਹੋ, ਆਪਾਂ ਗੁਰਬਾਣੀ ਬਾਰੇ ਅਗਲੇ ਇੰਟਰਵਿਊ 'ਚ ਗੱਲ ਕਰ ਲਾਂਗੇ। ਇੱਦਾਂ ਗੱਲ ਜੀ ਕਿ ਜਦੋਂ ਮੈਂ ਜਰਮਨ 'ਚੋਂ ਵਾਪਸ ਜਾਣ ਦਾ ਫੈਸਲਾ ਕੀਤਾ ਤਾਂ ਹੁਣ ਮੇਰੇ ਮਨ 'ਚ ਪਹਿਲਾਂ ਇਹ ਖਿਆਲ ਸੀ ਕਿ ਮੈਂ ਜੇ ਯੂਰਪ ਨੂੰ ਛੱਡਿਆ ਤਾਂ ਮੇਰੇ ਕੋਲ ਉੱਥੇ ਰਹਿਣ ਵਾਸਤੇ ਇੰਡੀਆ ਦੇ ਵਿੱਚ ਇੱਕ ਸ਼ਹਿਰ ਐਸਾ ਹੀ ਹੋਣਾ ਚਾਹੀਦਾ ਜਿਹੜਾ ਯੂਰਪ ਨਹੀਂ ਤਾਂ ਘੱਟੋ ਘੱਟ ਨੇੜੇ ਤੇੜੇ ਜ਼ਰੂਰ ਹੋਵੇ। ਤਾਂ ਮੇਰੇ ਆਪਣੇ ਸਹੁਰੇ ਪਰਿਵਾਰ ਵੱਲੋਂ ਇਹ ਜ਼ੋਰ ਪਾਇਆ ਜਾ ਰਿਹਾ ਸੀ ਵੀ ਮੈਂ ਮੋਗੇ ਰਵਾਂ ਜਾਂ ਚੰਡੀਗੜ੍ਹ ਰਵਾਂ। ਮੇਰੀ ਚੰਡੀਗੜ੍ਹ ਜਿਹੜੀ ਆਪਣੇ ਵਿਚਾਲੇ ਵਾਲੀ ਸਾਲੀ ਹੈ ਉਹਨੂੰ ਤੁਸੀਂ ਜਾਣਦੇ ਹੋ, ਉਹ ਪ੍ਰੋਫੈਸਰ ਹੈ ਪੰਜਾਬੀ ਦੀ, PhD ਉਹਨੇ ਕੀਤੀ ਹੋਈ ਹੈ ਗੌਰਮੈਂਟ ਕਾਲਜ ਦੇ ਵਿੱਚ, ਉਹ ਮੁੰਡੇ ਤੇ ਕੁੜੀਆਂ ਦੇ ਉੱਥੇ ਪ੍ਰੋਫੈਸਰ ਲੱਗੀ ਹੋਈ ਹੈ, ਉਹਦੇ ਕੋਲ ਉਹਨਾਂ ਨੇ ਭੇਜਤਾ। ਤੇ ਮੈਂ ਕੀ ਕੀਤਾ, ਸਵੇਰੇ ਉੱਠ ਕੇ ਗੱਡੀ ਮੇਰੇ ਕੋਲ ਸੀ, ਮੈਂ ਬਾਹਰ ਸੜਕ ਤੇ ਜਾ ਕੇ ਬੈਠ ਕੇ, ਇਹ 1986 ਦੀ ਗੱਲ ਹੈ, ਅਕਤੂਬਰ ਨਵੰਬਰ ਦੀ, ਮੌਸਮ ਤਾਂ ਬਹੁਤ ਅੱਛਾ ਹੁੰਦਾ। ਹਾਂ, ਮੌਸਮ ਤੋਂ ਛੱਡੋ ਜੀ, ਮੈਂ ਬੈਠ ਕੇ ਟਿਕ ਮਾਰ ਕਰ ਲਿਆ ਵੀ ਸਾਈਕਲ ਕਿੰਨੇ ਲੰਘੇ, ਸਕੂਟਰ ਕਿੰਨੇ ਲੰਘੇ, ਕਾਰਾਂ ਕਿੰਨੀਆਂ ਲੰਘੀਆਂ ਚੰਡੀਗੜ੍ਹ ਚੰਡੀਗੜ੍ਹ ਅੱਛਾ। ਤੇ ਮੈਨੂੰ ਤਾਂ 75% 80% ਦੇ ਨੇੜ ਸਾਈਕਲਾਂ ਤੇ ਮੈਂ ਟਿਕ ਮਾਰ ਕਰੀ ਗਿਆ, ਸਾਈਕਲ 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 ਸਾਈਕਲ, ਕਿਤੇ ਕਿਤੇ ਕਦੇ ਕੋਈ ਆ ਗਿਆ ਆਪਣਾ ਮੋਟਰ ਸਕੂਟਰ ਵਾਲਾ ਤੇ ਕਾਰ ਵਾਲਾ ਕੋਈ ਕੋਈ ਆਉਂਦਾ ਸੀ। ਤੇ ਮੈਂ ਇੱਕ ਘੰਟੇ ਬਾਅਦ ਐਨਾਲਿਸਿਸ ਕੀਤਾ ਵੀ ਜਿਸ ਸ਼ਹਿਰ ਦੇ ਵਿੱਚ ਕੋਈ ਚੱਜ ਦੀ ਕਾਰ ਨਹੀਂ ਚੱਲ ਰਹੀ, ਮੈਂ ਮਰਸਡੀ ਬੈਂਜ਼ ਇੰਪੋਰਟ ਕੀਤੀ ਸੀ ਜਰਮਨ ਤੋਂ, ਕਿਉਂਕਿ ਮੈਂ 1983 'ਚ ਦੇ ਗਿਆ ਵੀ ਦਿੱਲੀ 'ਚ ਮੈਨੂੰ ਬਿਜ਼ਨਸ ਕਾਰ ਆਪਣੇ ਮਰਸਡੀ ਬੈਂਜ਼ ਦਾ ਮਿਲ ਸਕਦਾ ਜੇ ਮੇਰੇ ਕੋਲ ਮਰਸਡੀ ਬੈਂਜ਼। ਉਸ ਵੇਲੇ ਦਿੱਲੀ ਦੇ ਵਿੱਚ ਸਿਰਫ 10 ਗੱਡੀਆਂ ਮਰਸਡੀਜ਼ ਐਜ਼ ਏ ਟੈਕਸੀ ਚੱਲਦੀਆਂ ਸੀ, ਵਿਆਹ ਸ਼ਾਦੀਆਂ ਤੇ ਬੁੱਕ ਹੀ ਰਹਿੰਦੀਆਂ ਸੀ। ਦਿਹਾੜੀ ਦੇ ਵਿੱਚ ਜੇ ਅਸੀਂ 1,000 ਰੁਪਇਆ ਮਰਸਡੀ ਬੈਂਜ਼ ਦਾ ਚਾਰਜ ਕਰਦੇ ਤੇ ਵਿਆਹ ਸ਼ਾਦੀ ਤੇ ਅਸੀਂ 3,500 ਲੈਂਦੇ ਸੀ, ਸ਼ਾਮ ਨੂੰ ਭੇਜਣਾ ਤੇ ਰਾਤ ਦੇ 10-11 ਮਤਲਬ ਰਾਤ ਦੇ 12 ਵਜੇ ਤੋਂ ਲੇਟ ਕਿਸੇ ਹਾਲ ਚ ਵੀ ਨਹੀਂ, 12 ਵਜੇ ਸ਼ਾਮ ਨੂੰ 6 ਵਜੇ 5 ਵਜੇ ਗੱਡੀ ਭੇਜੀ, ਹਾਰ ਸ਼ਿੰਗਾਰ 100-200 ਦੇ ਫੁੱਲ ਵੀ ਉਹਨਾਂ ਨੇ ਪਾਉਣੇ ਆ ਤੇ ਉਹਨਾਂ ਨੂੰ ਲਾ ਕੇ ਉਹਨਾਂ ਨੂੰ ਦੇ ਆਉਣੇ, ਗੱਡੀ ਦਾ ਨਾ ਪੈਟਰੋਲ ਮਚਣਾ ਨਾ ਕੁਛ, ਤੇ ਅਸੀਂ 3,500 ਰੁਪਇਆ ਵਿਆਹ ਦਾ ਚਾਰਜ ਕਰਦੇ ਸੀ। ਸੋ ਇਹ ਦੇਖ ਕੇ ਮੈਂ ਘਰਦਿਆਂ ਨੂੰ ਕਿਹਾ, ਮੈਂ ਆਪਣੇ ਸਹੁਰੇ ਪਰਿਵਾਰ ਵੱਲੋਂ, ਬਈ
पापा जी मैं तो चंडीगढ़ किसी हाल च नहीं जाना चाहता, कहते क्यों, मैं क्या भी सैकलों का शहर है, पत्थर का शहर भी कहते हैं। चलो मैं पत्थर के शहर का कोई मतलब नहीं, मैंने यह भी इतों मैं बिजनेस मिल सकता है। मैं क्या भी इतने तो कलर्कों का शहर है, यह अफसरों का शहर नहीं, मैं अफसर वाला शहर चाहिए, मेरी चॉइस है दिल्ली। अफसर या अमीर वाला अफसर भी पैसा नहीं करता। हाँ जी, सो अमीर शहर चाहिए, मैं फिर दिल्ली सिलेक्ट किया। दिल्ली के मैं तकरीबन बिजनेस कारण च कामयाब बहुत होया। फिर आप अगली इंटरव्यू च दसा भी एक रात मेरी कोई 36 घंटे की भी बन गई सी। वह इदा कि असी अपनी जी स्टैंडर्ड कार है ना, अपने स्टैंडर्ड 2000 कार इंग्लैंड की, इन्हू मैं कन्वर्ट करवा लिया डीजल च, क्योंकि यह फेल इस करके हुई भी पेट्रोल की कंजम्पशन बहुत ज्यादा, तो इंडिया च पेट्रोल बहुत महंगा। असी 407 का इंजन जरा अपना टेंपू या इंडिया के इंजन फिट कर, सारे दर्शक तो समझ ने मैनू कारा बारे कोई पता नहीं। चलो वो इंजन फिट कराने के नाल उस तो बाद असी पहला महीना दो महीने शहर च रखा, जो तो देखिया भी ये गड्डी ठीक चल रही है, असी उन्हें शिमले भेजता। अच्छा। आया सी वो एसी कार लै गया, मैनू मेरे ड्राइवर ने ऐसे झंझट च पाया, वह कहना जी ये गड्डी खराब हो गई, इन्हें वापस नहीं आना, तुम होर गड्डी लैके आओ। मैं जिस मिस्त्री ने एसी फिट अपना इंजन फिट किया उन्होंने लिया शाम नूं, ते रातों रात असीं शिमले पहुंचे। अगले दिन वापस चल के असीं बगैर नॉन स्टॉप ही उन्हूं मैं गोरे चुक के लिया के दिल्ली छड्डिया। इस तों पहला मैं अर्ली इन द मॉर्निंग 4 बजे उठिया सी, जयपुर लैके गया सी अपने नानक मसंद, काफ़ी तकड़े आर्कीटेक्ट हैगे है न्यूयॉर्क तो, वो रेस्टोरेंट वगैरह अपने डेकोरेट करते हैं इंडियन रेस्टोरेंट अमेरिका च, तो उन्होंने मर्सरी बैन चाहिए सी। वह इदा हो मैं अपने ड्राइवर को 60 रुपये दिते, मैं भी आ ला 3-wheeler लैके आ जी, तू लेट नहीं होना, भी यह बंदा बहुत इंपोर्टेंट है। बराज साहब गल जरा लंबी कर रहे हैं, तो मैं ये चाहवागा कि बराज साहब थोड़ा जरा ट्रांसपोर्ट का भी बहुत ज्यादा एक्सपीरियंस है, ट्रांसपोर्ट बड़ा वड्डा बिजनेस है, कनेडा च भी बहुत वड्डा बिजनेस है, दुनिया च इस वे ट्रांसपोर्ट बिना सरदा नहीं है। इस नूं छेती छेती ना नबेड़िए, इहदे बारे इंटरव्यू अलहदा रखांगे। दिल्ली आके साडे अज दे जिहड़े इंटरव्यू जिहड़े कर रहे गुरचरण सिंह बराड़ जी आउण वाला, दिल्ली आके इन्हां दी लाइफ एक पलटा खांदी है। उत्थे इन्हां ने बिजनेस शुरू किया टैक्सियां दा, महंगीआं टैक्सियां दा, हुण जिवें दस रहे हन, पर अल्टीमेटली इन्हां नूं दिल्ली भी छड्डणी पई। इन्हां दे धार्मिक विचारां विच एक नवीं लहर पैदा हुई, एक नवीं सोच पैदा हुई, उह सोच इन्हां ने दिल्ली तों शुरू करके हौली हौली कैनेडा लैंदा, और अज इस सोच का इतने बड़ी गर्मजोशी ना पहरा दे रहे हैं। वो सोच है कि जो लोग कहते हैं सानू अज जो कोई होया कर्मा करके होया है, जबकि एक कर्मा वाली कोई ऐसी गल नहीं होंगी, गलत होंगी है भी कर्मा ना उसनू अपने आप नू बचाने लई अस्केप करने लई जोड़ लिया जाता है। ये बारे एक छोटी जी घटना दस के असी अज दी इंटरव्यू बराड़ साहब नाल इत्थे खत्म करांगे। असी सिख लोग बाणी पढ़ते हैं, हाँ जी, शाम नूं सोहिला बाणी दे विच आउंदा भगत हीन जे नानक होएगा तां खसमै ना आउणा चाहिए। गुरु नानक हुण इहदी थोड़ी जिही मैनूं एक्सप्लेनेशन दिओ। हांजी, गुरु नानक पातशाह कहिंदे आ भगत हीन जे नानक होएगा, नानक लखारी दा नां, ते बंदे नूं संबोधन करके कहिंदे भी जे तूं चंगे, भगती दा मतलब इह नहीं है कि किते समाधियां ला के बहि जाणा, स्वास्थान चढ़ा लेने, एक नस विच दी खिचणे दूजे विच, इन्हां सारियां गल्लां नूं गुरबाणी दे विच कंडेम कीता होया। भगती का मतलब है, मैं जपजी के उदाहरण देना, वैण गुण कीते भगत ना होए, गुण ग्रहण करना, चंगे जीवन नूं गुणा के आधार से चंगा बनाउणा, उहदा नां है भगती वाला जीवन। गुरु नानक पातशाह कहिंदे ऐ बंदिया जे तू भगतहीन है, भगतहीन जे नानक होएगा तां खसमै नाउ ना जाई, खसम होया परमात्मा, जे तैनू किते तेरे माड़े कर्मा करके, कर्मा दा मतलब है कम, असी बहुत भुलेखा खाने कर्म, पता नहीं की कोई होर चीज होंदी है, कम नू ही आम तौर ते पिछले जन्मां दा कोई लेखे जो कर नहीं जाणा आपां, ओह अगे फिर चल के डिस्कस करांगे वी दद्दा दोष ना देऊ किसै, दोष कर्मा अपने, जो मैं किया सो मैं पाया, दोष ना दीजै अवर जन्म,
ਗੁਰਬਾਣੀ ਕਹਿੰਦੀ ਹੈ ਕਿਸੇ ਨੂੰ ਦੋਸ਼ ਨਾ ਦੇ। ਇਹੋ ਹੀ ਗੱਲ ਗੁਰੂ ਨਾਨਕ ਸਾਹਿਬ ਉਹ ਸੋਹਿਲਾ ਵਾਲੀ ਬਾਣੀ ਵਾਲੀ ਤੁਕ ਚ ਕਹਿੰਦੇ, ਭਗਤਹੀਣ ਜੇ ਨਾਨਕ ਹੋਏਗਾ ਤਾਂ ਖਸਮੈ ਨਾਉ ਨਾ ਜਾਈ, ਇਹਦਾ ਦੋਸ਼ ਬੰਦਿਆ ਤੂੰ ਰੱਬ ਨੂੰ ਨਾ ਦੇ। ਤੇ ਬਹੁਤ ਸਾਰੇ ਲੋਕ, ਮੈਂ ਤੁਹਾਨੂੰ ਇੱਕੋ ਐਗਜ਼ਾਮਪਲ ਦੇ ਕੇ ਆਪਾਂ ਇਹਨੂੰ ਚੈਪਟਰ ਨੂੰ ਅੱਜ ਬੰਦ ਕਰਦੇ ਹਾਂ। ਬਹੁਤ ਸਾਰੇ ਲੋਕ ਇਹ ਕਹਿੰਦੇ, ਦੇਖੋ ਜੀ ਜੇ ਪਿਛਲੇ ਜਨਮ ਦੇ ਕਰਮਾਂ ਦਾ ਫਲ ਇਹ ਨਹੀਂ ਹੁੰਦਾ ਤਾਂ ਲੋਕ ਗਰੀਬ ਘਰੇ ਕਿਉਂ ਪੈਦਾ ਹੁੰਦੇ ਆ ਤੇ ਅਮੀਰ ਘਰੇ ਕਿਉਂ ਪੈਦਾ ਹੁੰਦੇ? ਆਹ ਸਵਾਲ ਹਰ ਇੱਕ ਦਾ ਹੁੰਦਾ, ਇਹ ਸਵਾਲ ਬੜਾ ਕੰਮ ਹੈ, ਇਹਦਾ ਬੜਾ ਸੌਖੇ ਤਰੀਕੇ ਨਾਲ ਜਵਾਬ ਦਿੱਤਾ ਹੋਇਆ। ਰੱਬ ਨੇ ਜੋ ਕੁਛ ਬਣਾਇਆ ਉਹ ਜਪਜੀ ਚ ਲਿਖਿਆ ਹੋਇਆ, ਜੋ ਕੁਛ ਪਾਇਆ ਸੋ ਏਕਾ ਵਾਰ। ਰੱਬ ਨੇ ਬਣਾਇਆ ਹੋਵੇ, ਗੁਰਬਾਣੀ ਦਾ ਰੱਬ ਤੇ ਮੈਂ ਇੱਕ ਲੇਖ ਲਿਖਿਆ ਹੋਇਆ, ਇਹ ਵੱਖਰਾ ਸਬਜੈਕਟ ਹੈ। ਪਰ ਹੁਣ ਆਪਾਂ ਨੂੰ ਗੱਲ ਕਰਨ ਵਾਸਤੇ ਰੱਬ ਦਾ ਨਾਂ ਲੈਣਾ ਪਏਗਾ। ਠੀਕ ਹੈ, ਰੱਬ ਮੈਂ ਇਸਦਾ ਦੇ ਕਦੇ ਬੰਦੇ ਨੂੰ ਨਹੀਂ ਮੰਨਦਾ ਵੀ ਉਹ ਕਿਧਰੇ ਬੈਠਾ ਹੈਗਾ ਤੇ ਉਹ ਹੁਕਮ ਚਲਾ ਰਿਹਾ। ਗੁਰਬਾਣੀ ਆਪਣੇ ਆਪ ਚ ਕਲੀਅਰ ਕਰਦੀ ਹੈ, ਇਹਦੇ ਤੇ ਤੁਹਾਨੂੰ ਬਹੁਤ ਛੋਟੀ ਪੰਕਤੀ ਤੋਂ ਯਾਦ ਰੱਖਣਾ, ਤੂੰ ਭਰਪੂਰ ਜਾਣਿਆ ਮੈਂ ਦੂਰ, ਜਾਂ ਨੇੜੇ ਨਾ ਹੀ ਦੂਰ, ਨਿਜ ਆਤਮੇ ਰਹਿਆ ਭਰਪੂਰ। ਆਤਮਾ ਚ ਸੋਚ ਚ ਹੈ ਰੱਬ, ਤੇ ਹੁਣ ਵੇਖੋ ਵੀ ਰੱਬ ਕਿਹੋ ਜਾਊ ਜਿਹੜਾ ਤੁਹਾਡੀ ਸੋਚ ਹੈ, ਤੁਹਾਡੇ ਅੰਦਰ ਬੈਠਾ ਰੱਬ। ਹਾਂ, ਬਾਹਰ ਕਿਆ ਟੁੰਡੇ, ਜਾਂ ਆਪਣਾ ਏਦਾਂ ਦੀਆਂ ਗੱਲਾਂ ਆਪਾਂ ਬਹੁਤ ਕਰ ਸਕਦੇ ਹਾਂ। ਗੱਲ ਇਹ ਸੀ ਵੀ ਭਗਤਹੀਣ ਜੇ ਨਾਨਕ ਹੋਏਗਾ ਤਾਂ ਖਸਮੈ ਨਾਉ ਨਾ ਜਾਈ। ਆਪਾਂ ਗੱਲ ਕਰ ਰਹੇ ਸੀ ਗਰੀਬ ਤੇ ਅਮੀਰ ਦੇ ਬੱਚੇ ਦੇ ਪੈਦਾ ਹੋਣ ਦੀ, ਵੀ ਜੇ ਚਲੋ ਆਪਾਂ ਇਹ ਮੰਨੋ ਵੀ ਸ੍ਰਿਸ਼ਟੀ ਸਾਜੀ, ਆਸਾ ਕੀ ਵਾਰ ਦੇ ਵਿੱਚੋਂ ਆਪਾਂ ਐਗਜ਼ਾਮਪਲ ਲੈਂਦੇ ਹਾਂ, ਆਪਣਾ ਬਲਿਹਾਰੀ ਕੁਦਰਤ ਵਸਿਆ ਤੇ ਅੰਤ ਨਾ ਜਾਈ ਲੱਗਿਆ। ਆ ਕੁਦਰਤ ਆਪੀ ਨੇ ਆਪ ਸਾਜਿਓ, ਆਪੀ ਨੇ ਰਚੇ ਨਾਓ, ਦੂਈ ਕੁਦਰਤ ਸਾਜੀ ਹੈ ਕਰ ਆਸਨ ਡਿੱਠੋ ਚਾਓ। ਇਹ ਕੁਦਰਤ ਨੂੰ ਹੀ ਰੱਬ ਮੰਨਿਆ, ਔਰ ਇਹਦਾ ਬਿਆਨ ਨਹੀਂ ਕੀਤਾ ਜਾ ਸਕਦਾ। ਜਿਹੜੀ ਆਪਾਂ ਪਹਿਲਾਂ ਨਿਰਭਉ ਨਿਰਵੈਰ ਦੀ ਗੱਲ ਕੀਤੀ ਸੀ, ਕੁਦਰਤ ਕਿਸੇ ਨਾਲ ਵੈਰ ਨਹੀਂ ਕਰਦੀ ਤੇ ਕੁਦਰਤ ਕਿਸੇ ਦੀ ਮਿੱਤਰ ਵੀ ਨਹੀਂ। ਜੇ ਅੱਗ ਤੱਤੀ ਤਵੀ ਕੀਤੀ ਗਈ ਹੈ, ਅੱਗ ਦੇ ਉੱਤੇ ਗੁਰੂ ਅਰਜਨ ਪਾਤਸ਼ਾਹ ਬੈਠੇ ਹੈ ਤਾਂ ਉਹਨਾਂ ਦਾ ਸਰੀਰ ਜਲ ਗਿਆ। ਜੇ ਪਾਣੀ ਦੇ ਵਿੱਚ ਉਹਨਾਂ ਨੂੰ ਸੁੱਟ ਦਿੱਤਾ ਗਿਆ ਤਾਂ ਪਾਣੀ ਨੇ ਉਹਨਾਂ ਨੂੰ ਡੋਬ ਦਿੱਤਾ ਗਿਆ। ਪਾਣੀ ਨੇ ਇਹ ਨਹੀਂ ਵੇਖਿਆ ਵੀ ਇਹ ਗੁਰੂ ਅਰਜਨ ਪਾਤਸ਼ਾਹ ਇੱਕ ਪਵਿੱਤਰ ਆਤਮਕ ਰੂਹ ਹੈਗੀ ਹੈ, ਉਹਨੂੰ ਮੈਂ ਨਾ ਡੋਬਾ, ਨਹੀਂ। ਪਾਣੀ ਨੇ ਆਪਣਾ ਕਰਮ ਕੀਤਾ, ਅੱਗ ਨੇ ਆਪਣਾ ਕਰਮ ਕੀਤਾ। ਇਹੀ ਹੈ ਕਿ ਜਿਹੜੀ ਕੁਦਰਤ ਹੈਗੀ ਹੈ ਇਹ ਨਾ ਕਿਸੇ ਤੋਂ ਡਰਦੀ ਹੈ, ਨਾ ਕਿਸੇ ਨੂੰ ਡਰਾਉਂਦੀ ਹੈ, ਇਹ ਆਪਣੇ ਕਰਮ ਆਪਣੇ ਆਪ ਆਪਣੇ ਸੁਭਾਅ ਅਨੁਸਾਰ ਕਰਦੇ ਹੀ ਰਹਿੰਦੇ ਆ। ਤੇ ਇਹ ਗੱਲ ਹੈ ਕਿ ਜਿਹੜੀ ਧਰਤੀ ਹੈ, ਧਰਤੀ ਦੇ ਉੱਤੇ ਅਮੀਰੀ ਤੇ ਗਰੀਬੀ ਦੀਆਂ ਗੱਲਾਂ ਕਿਸੇ ਕੁਦਰਤੀ ਤੌਰ ਤਰੀਕੇ ਮੁਤਾਬਕ ਨਹੀਂ ਹੋਈਆਂ, ਇਹ ਵੰਡੀਆਂ ਅਸੀਂ ਪਾਈਆਂ। ਜੇ ਪਾਕਿਸਤਾਨ ਤੇ ਹਿੰਦੁਸਤਾਨ ਦੀ ਵੰਡ ਨੂੰ ਲਈਏ ਤਾਂ ਇਹ ਸਾਡੇ ਅੱਖਾਂ ਦੇ ਸਾਹਮਣੇ ਵੰਡਿਆ ਗਿਆ। ਬੰਗਲਾਦੇਸ਼ ਸਾਡੇ ਸਾਹਮਣੇ ਬਣਿਆ, ਬਰਮਾ ਸਾਡੇ ਸਾਹਮਣੇ ਬਣਿਆ, ਤੇ ਹੁਣ ਮੈਂ ਜਰਮਨ ਤੇ ਫਿਰ ਆ ਜਾਵਾਂ। ਦੋ ਜਰਮਨ ਸਾਡੇ ਸਾਹਮਣੇ ਬਣੇ ਸੀ ਤੇ ਦੋਵਾਂ ਇੱਕ ਫੇਰ ਸਾਡੇ ਸਾਹਮਣੇ ਬੰਦੇ ਨੇ ਕੀਤੇ। ਇਹ ਵੰਡੀਆਂ ਬੰਦਾ ਪਾਉਂਦਾ, ਬੰਦਾ ਹੀ ਇਸ ਦੁਨੀਆਂ ਤੇ ਅਮੀਰੀ ਤੇ ਗਰੀਬੀ ਦਾ ਕਾਰਨ ਹੈ। ਤੇ ਜੇ ਅਮੀਰੀ ਤੇ ਗਰੀਬੀ ਦਾ ਕਾਰਨ ਬੰਦਾ ਹੈ ਤਾਂ ਬੰਦਾ ਹੀ ਉਹ ਗਰੀਬ ਬੱਚਿਆਂ ਦੇ ਗਰੀਬੀ ਚ ਪੈਦਾ ਹੋਣ ਦਾ ਕਾਰਨ ਹੈ ਤੇ ਅਮੀਰੀ ਚ ਪੈਦਾ ਹੋਣ ਦਾ ਕਾਰਨ ਵੀ ਬੰਦਾ ਹੈ। ਇਹ ਕੰਮ ਕਿਸੇ ਰੱਬ ਦਾ ਕੀਤਾ ਹੋਇਆ ਨਹੀਂ, ਵੰਡੀਆਂ ਅਸੀਂ ਪਾਈਆਂ। ਇੱਕ ਦੇਸ਼ ਨੂੰ ਦੂਜਾ ਦੇਸ਼ ਲੁੱਟ ਰਿਹਾ ਤਾਂ ਵੀ ਇਹ ਬੰਦਿਆਂ ਦੀ ਵਜ੍ਹਾ ਕਰਕੇ ਹੋ ਰਿਹਾ, ਤੁਹਾਡੇ ਮੇਰੇ ਕਰਕੇ ਨਹੀਂ। ਇਹ ਜਿਹੜੇ ਤਾਕਤਵਰ ਲੋਕ ਹੈਗੇ ਆ ਇਹ ਉਹਨਾਂ ਦੇ ਕਰਕੇ ਹੋ ਰਿਹਾ। ਬਰਾੜ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ। ਗੱਲ ਬੇਸ਼ੱਕ ਆਪਾਂ ਪਿੰਡ ਜਿਉਣਾ ਤੋਂ ਸ਼ੁਰੂ ਕਰਕੇ ਜਰਮਨ ਲਿਜਾ ਕੇ ਦਿੱਲੀ ਲਿਜਾ ਕੇ ਜਿੱਥੇ ਅੰਤ ਤੇ ਤੁਸੀਂ ਜੋ ਗੱਲਾਂ ਸਾਡੇ ਦਰਸ਼ਕਾਂ ਨਾਲ ਸਾਂਝੀਆਂ ਕੀਤੀਆਂ ਕਿ ਜੋ ਕੁਝ ਹੈ ਉਹ ਬੰਦੇ ਦੀ ਵਜ੍ਹਾ ਕਰਕੇ ਉਹਦਾ ਹੀ ਪੈਦਾ ਕੀਤਾ ਹੋਇਆ, ਉਹਦਾ ਬਣਾਇਆ ਹੋਇਆ, ਉਹੀ ਬਹੁਤ ਸਾਰੇ ਦੁੱਖਾਂ ਸੁੱਖਾਂ ਦਾ ਕਾਰਨ ਜਾਂ ਤੁਰਾ ਉਹ ਹੀ ਉਹਦੇ ਦੁਆਲੇ ਹੀ ਸਭ ਕੁਝ ਘੁੰਮੀ ਜਾ ਰਿਹਾ ਹੈ। ਅਸੀਂ ਤੁਹਾਨੂੰ ਵਾਅਦਾ ਕਰਦੇ ਹਾਂ ਕਿ ਬਰਾੜ ਸਾਹਿਬ ਨੂੰ ਅਸੀਂ ਅਗਲੇ ਪ੍ਰੋਗਰਾਮਾਂ ਵਿੱਚ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ ਵਾਸਤੇ ਇਹ ਵੱਖ ਵੱਖ ਪਹਿਲੂਆਂ ਤੋਂ ਫਿਰ ਇਹਨਾਂ ਨੂੰ ਬੇਨਤੀ ਕਰਾਂਗੇ ਕਿ ਸਾਡੇ ਸਟੂਡੀਓ 'ਚ ਆਉਣ। ਤੁਹਾਡਾ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਬਰਾੜ ਸਾਹਿਬ ਦੇ ਦਰਸ਼ਕਾਂ ਨੂੰ ਮੇਰੇ ਵੱਲੋਂ ਫਤਿਹ। ਮੈਂ ਰਵੀ ਜੱਸਲ ਜੀ ਦਾ ਵੀ ਧੰਨਵਾਦ ਕਰਾਂਗਾ ਜਿਹੜੇ ਇਸ ਟੀਵੀ ਦੇ ਸੰਚਾਲਕ ਹਨ, ਜਿਹਨਾਂ ਨੇ ਮੈਨੂੰ ਔਰ ਬਰਾੜ ਸਾਹਿਬ ਨੂੰ ਮੌਕਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।